ਸਬੜਾ ਬਗਾਰਤ ਹੈ ਸਾਡੀ ਦਿਹਾੜੀ ਕੋਈ ਨਹੀਂ ਲੱਗਦੀ ਸਾਡ ਕੋ ਕਿਰਾਇਆ ਹੀ ਮੰਗੀ ਜਾਂਦਾ ਚਲ ਬਦਤਮੀ ਜ਼ਲੀਲ ਕਮੀਨਾ ਕੁੱਤਾ ਕਿਸੇ ਥਾਂ ਦੀ ਕੀ ਹੋਇਆ ਜ਼ਲੀਲ ਜਿਆ ਨਾ ਹੋਏ ਤੇ ਕੀ ਹੋਇਆ ਜੀ ਉਹ ਖੁਸਰਾਈ ਕੀ ਆ ਬਈ ਮੈਨੂੰ ਕਹਿੰਦਾ ਚੌਰੀ ਸਾਹਿਬ ਮੈਂ ਤੁਹਾਡੇ ਬੱਚੇ ਦੀ ਮਾਂ ਬਣਨ ਵਾਲੀ ਆ ਉਹ ਦਰ ਫਿਟੇ ਨੂੰ ਦੱਸ ਖੁਸਰਾ ਕਹਿੰਦਾ ਮੈਨੂੰ ਬੱਚੇ ਦੀ ਮਾਂ ਬਣਾ ਉਹ ਚਵਲਾ ਤੋਂ ਪਹਿਲਾਂ ਥਾਂ ਬਣਾ ਕੋਈ ਪੰਜ ਮਰਲੇ ਥਾਂ ਹੋਏ ਖੁਕਰੇ ਦਾ ਪਤਾ ਲੱਗਿਆ ਉਹਦਾ ਥਾਂ ਹੈ ਚਾਚਾ ਤੇਰੀ ਉਮਰ ਕਿੰਨੀ ਹੈ ਮੇਰੀ ਉਮਰ 45 ਸਾਲ ਹੈ ਤੂੰ ਅਲੀ ਥਾਂ ਹੀ ਨਹੀਂ ਵੇਖੀ ਦਸ ਦਫਾ ਹੋ ਜਾ ਚਵਲ ਜਿਹਾ ਉਹ ਖੁਸਰੇ ਦੇ ਘਰ ਕਦੋਂ ਔਲਾਦ ਹੁੰਦੀ ਹੈ ਨਹੀਂ ਹੁੰਦੀ ਉਹ ਤੇ ਸਾਲ ਬਾਅਦ ਮਿਸ ਕਾਲ ਦਿੰਦਾ ਹੈ ਬਿਲਕੁਲ ਜ਼ਲੀਲ ਆਦਮੀ ਨਾ ਹੋਏ ਤੇ ਆ ਖੁਸਰੇ ਦੇ ਘਰ ਔਲਾਦ ਹੁੰਦੀ ਨਹੀਂ ਹਾਂ ਤੁਹਾਡੇ ਹੋਈ ਹੈ ਨਹੀਂ ਹੋਈ ਬਕਵਾਸ ਕਰ ਲੈ ਮੇਰੀ ਇੱਕ ਧੀ ਹੈ ਅਮਰੀਕਾ ਪੜਨ ਵਾਸਤੇ ਗਈ ਹੈ ਅੱਛਾ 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 ਸੌ ਗੱਲਾਂ ਦੀ ਇੱਕੋ ਗੱਲ ਹਰ ਵਾਰ ਦਾ ਇੱਕੋ ਹੱਲ ਮਾਲਿਸ਼ ਉਹ ਮਾਲਸ਼ੀਆ ਹਾਂ ਓਏ ਮਾਲਿਸ਼ ਕਰਨ ਦੇ ਪੈਸੇ ਕਿੰਨੇ ਲੈਣਾ ਹੈ ਮਾਲਿਸ਼ ਕਰਨ ਦੇ ਤੇਲ ਦੇ ਹਿਸਾਬ ਨਾਲ ਖੁਸ਼ਬੂ ਵਾਲਾ ਤੇਲ ਹੋਵੇ 20 ਰੁਪਏ ਅੱਛਾ ਤੇ ਜੇ ਸਾਦਾ ਹੋਵੇ ਤਾਂ ਫਿਰ 15 ਰੁਪਏ ਵੀ ਲੈ ਲੈਂਦੇ ਨੇ ਤੇ ਜੇ ਤੇਲ ਮੈਂ ਆਪ ਲਾਵਾਂ ਤੇ ਫੇਰ ਅਰੇ ਵਾ ਆਪਣਾ ਤੇਲ ਨਾਲ ਲੈ ਕੇ ਆਏ ਉਹ ਮਾਲਿਸ਼ ਤੂੰ ਕਰਨੀ ਹੈ ਬਦਤਮੀਜ਼ਾ ਅੱਛਾ ਤੇਲ ਮੇਰਾ ਲੈ ਦੇ ਪੈਸੇ ਤੇ ਤੈਨੂੰ ਮੈਂ ਦੇ ਦੇ ਘੁੱਟ ਜ਼ਰਾ ਘੁੱਟ ਲੈਨੇ ਆ ਇਹ ਚੰਗੀ ਤਰ੍ਹਾਂ ਦਬਾ ਦਬਾ ਲੈਨੇ ਆ ਅਸੀਂ ਸਾਰੀ ਜ਼ਿੰਦਗੀ ਘੁੱਟਿਆ ਸਾਡੇ ਪਿਓ ਬੜਾ ਘੁੱਟਿਆ ਲੋਕਾਂ ਦਾ ਮਾਲ ਅੱਛਾ ਜੀ ਚੱਲ ਹੁਣ ਇਹ ਵੀ ਘੁੱਟ ਇਹ ਵੀ ਘੁੱਟਣੀ ਆ ਵੀ ਘੁੱਟਣੀ ਜ਼ਲੀਲ ਆਦਮੀ ਬਦਤਮੀਜ਼ ਉਹ ਮੈਨੂੰ ਤੁਹਾਡੇ ਕੋਲੋਂ ਕੋਈ ਕਿਰਾਏ ਦਾ ਲਾਲਚ ਨਹੀਂ ਹੋਰ ਕੀ ਉਹ ਮੇਰੀ ਇੱਕ ਧੀ ਹੈ ਉਹ ਅਮਰੀਕਾ ਮੈਂ ਕੱਲਾ ਯਾਰ ਗੋਰ ਹੁੰਦਾ ਮੈਂ ਕਿੰਨਾ ਬਾਬਾ ਰੌਣਕ ਮੇਲਾ ਲੱਗਾ ਹੈ ਲੇਕਿਨ ਆ ਜਿਹੜਾ ਤੂੰ ਰੌਣਕ ਮੇਲਾ ਲਾਇਆ ਮੈਂ ਬੜਾ ਤੰਗ ਕਰਦਾ ਨਿੱਕੇ ਨਿੱਕੇ ਕਮਰੇ ਦੇ ਤੂੰ ਚਾਰ ਚਾਰ ਬੰਦੇ ਸਵਾਏ ਨੇ ਤੈਨੂੰ ਸ਼ਰਮ ਨਹੀਂ ਆਉਂਦੀ ਓਏ ਸਲੂਕ ਇਤਫਾਕ 'ਚ ਬਰਕਤ ਹੁੰਦੀ ਹੈ ਬੇਵਕੂਫੋ ਸਲੂਕ ਇਤਫਾਕ ਨਾਲ ਰਹਿਣਾ ਚਾਹੀਦਾ ਆ ਇਤਫਾਕ ਨਾਲ ਮੈਨੂੰ ਪਤਾ ਜਿਹੜਾ ਰਾਤ ਨੂੰ ਸੁੱਤੇ ਹੋ ਇਤਫਾਕ ਕਰਦੇ ਨੇ ਨਾ ਮੇਰੇ ਨਾਲ ਮੈਨੂੰ ਬੜਾ ਪਤਾ ਹੈ ਚੱਲ ਚੁੱਪ ਕਰ ਜੇ ਤੈਨੂੰ ਪਤਾ ਰੌਲਾ ਤੇ ਨਾ ਪਾ ਬਦਤਮੀਜ਼ ਆ ਤੇ ਇਹਦੇ ਬੁੜੇ ਖਰਾਟੇ ਮਾਰਦੇ ਨੇ ਯਕੀਨ ਕਰ ਨੀਂਦਰ ਹੀ ਨਹੀਂ ਆਉਂਦੀ ਐ ਚੰਗੀ ਤਰ੍ਹਾਂ ਕਮਰਿਆਂ ਦੀਆਂ ਸਫਾਈਆਂ ਰੱਖਿਆ ਕਰੋ ਕਿਆ ਕਰ ਜ਼ਲੀਲ ਆਦਮੀ ਸਫਾਈਆਂ ਤੂੰ ਰੱਖਣੀਆਂ ਨੇ ਤੂੰ ਕਰਾਇਆ ਲੈਣਾ ਕਿ ਅਸੀਂ ਲੈਣੇ ਆ ਔਰ ਮੈਂ ਇਸ ਘਰ ਦਾ ਮਾਲਕ ਆ ਬਦਨਾਮੀ ਮੇਰੀ ਤੁਸੀਂ ਕੋਈ ਗੱਲ ਕਰਦੇ ਹੋ ਇੱਥੇ ਮੇਰੀ ਬਦਨਾਮੀ ਹੁੰਦੀ ਹੈ ਐ ਇੱਟਾਂ ਕੱਢ ਕੱਢ ਕੇ ਕੀ ਵੇਖਦੇ ਹੋ ਇੱਥੋਂ ਤੁਸੀਂ ਮੈਂ ਨਹੀਂ ਵੇਖੀਆਂ ਉਹ ਜਿਹੜਾ ਮੁੰਡਾ ਤੂੰ ਸਟੂਡੈਂਟ ਰੱਖਿਆ ਉਹ ਇੱਟਾਂ ਕੱਢ ਕੱਢ ਕੇ ਤੂੰ ਗੁੰਡੀ ਕਰਦਾ ਨਾਲ ਕੋ ਕੁੜੀ ਡਾਂਸ ਕਰਦੀ ਹੈ ਓਏ ਉਹ ਵਿਚਾਰੀ ਡਾਂਸ ਸਿੱਖਦੀ ਹੈ ਉਹਨੂੰ ਸਿੱਖਣ ਦੇ ਤੁਹਾਡਾ ਕੀ ਇਹ ਚ ਮਤਲਬ ਹੈ ਠੀਕ ਹੈ ਜ਼ਲੀਲ ਆਦਮੀ ਨਾ ਹੋਣ ਤੇ ਇੱਧਰ ਆ ਕਿੱਥੇ ਚੱਲੇ ਆ ਓ ਕੁੱਤੀ ਦਾ ਬੱਚਾ ਇਹ ਕੌਣ ਹੈ ਤੂੰ ਕਿਹਾ ਇਹ ਮੇਰਾ ਖਿਆਲ ਹੈ ਬਾਹਰ ਤੋਂ ਲੜਾਈ ਹੋ ਪਈ ਲੜਾਈ ਹੋ ਪਈ ਕੌਣ ਹੈ ਕੁੱਤੀ ਦਾ ਬੱਚੇ ਬਾਈ ਜੀ ਵੇਚਣ ਆਇਆ ਛੋ ਹੋਰ ਸੁਣਾ ਤੂੰ ਵੀ ਤਾਂ ਠੀਕ ਹੈ ਜੀ ਤੂੰ ਸੁਣਾ ਕੁੱਤੀ ਦਾ ਬੱਚੇ ਬਾਈ ਜੀ ਵੇਚਣ ਆਇਆ ਅੱਛਾ ਵੇਚਣ 2000 ਦਾ 1 ਤੇ 5000 ਦੇ 2 ਅੱਛਾ ਆ ਕੰਪਨੀ ਦੀ ਮਸ਼ਹੂਰੀ ਲਈ 1 ਨਾਲ ਗਿਫਟ ਮੁਫਤ ਅੱਛਾ ਅੱਛਾ ਕੁੱਤੀ ਦੇ ਬੱਚੇ ਅੱਛਾ ਨਹੀਂ ਨਹੀਂ ਭਾਈ ਜੀ ਵੇਚਣ ਆਇਆ ਅੱਛਾ ਵੇਚਣ ਆਇਆ ਇੱਥੇ ਨਹੀਂ ਵਿਕਨੇ ਨਹਿਰ ਤੇ ਲੈ ਜਾ ਕੁੱਤੀ ਦੇ ਬੱਚੇ ਹੁਣ ਵਿਕਣਗੇ ਸਾਰੇ ਤੇਰੇ ਆ ਕੁੱਤੀ ਦੇ ਬੱਚੇ ਅਈ ਤੇਰਾ ਇੱਕ ਨਹੀਂ ਰਾਣਾ ਸਾਰੇ ਹੀ ਵਿਕ ਜਾਣੇ ਆ ਕੁੱਤੀ ਦੇ ਬੱਚੇ ਮਾਇਆ ਪਿੰਡੋਂ ਲੈ ਕੇ ਜਿਹੜੇ ਤੇਰੇ ਨੇ ਉਹ ਵੀ ਵਿਕ ਜਾਣੇ ਸਾਰੇ ਓਏ ਕੁੱਤੀ ਦੇ ਬੱਚੇ ਮਾਇਆ ਪਿੰਡੋਂ ਲੈ ਕੇ ਆਇਆ ਸੀ 6 ਕੁੱਤੀ ਦੇ ਬੱਚੇ 4 ਵਿਕ ਕੇ 2 ਰਹਿ ਗਏ ਇਹਦਾ ਵੱਡਾ ਕੁੱਤਾ ਹੀ ਨਹੀਂ ਹੁੰਦਾ ਐਡਾ ਹੁੰਦਾ ਆਪੇ ਹੀ ਬਣ ਗਿਆ ਇਹਦਾ ਵੱਡਾ ਕੁੱਤਾ ਹੀ ਨਹੀਂ ਹੁੰਦਾ ਆ ਵੇ ਕਿਹੜਾ ਇਹ ਹਾਥੀ ਚ ਕੁੱਤਾ ਨਿਕਲਿਆ ਹੈ ਤੂੰ ਕੌਣ ਹੈ ਮੈਂ ਜ਼ਰਾ ਸ਼ੇਰ ਆ ਇਹ ਉਹ ਸ਼ੇਰ ਹੈ ਜਿਹਦੀ ਖੋਤੇ ਨੇ ਤਾਂ ਹੁਣ ਹੀ ਮੁੜਨ ਦਿੱਤੀ ਸਲਾ ਮੇਰੀ ਵਾਲੀ ਵੇਖਣ ਦੀ ਹੈ ਮੈਂ ਨਹੀਂ ਮੁੜਨ ਦਿੱਤੀ ਸਿਰਫ ਧੌਣ ਦੀ ਖਾਤਰ ਖੋਤਾ ਬਣ ਗਿਆ ਮਾਂ ਨੂੰ ਕੀ ਬਣਾਇਆ ਤੇ ਪਿਓ ਨੂੰ ਕੀ ਬਣਾਇਆ ਸੀ ਓ ਕੋਈ ਗੱਲ ਨਹੀਂ ਹੋਰ ਸੁਣਾ ਬਿਲਕੁਲ ਠੀਕ ਹੈ ਪਛਾਣਿਆ ਕੋਈ ਨਹੀਂ ਨਹੀਂ ਓ ਚਾਚਾ ਤੇਰਾ ਭਤੀਜਾ ਜਾਨੀ ਮੈਨੂੰ ਨਹੀਂ ਪਤਾ ਯਾਰ ਚੀਚਾ ਵਤਨੀ ਚਾਲੀ ਚੱਕ 12 ਇਲ ਉਕਾ ਵਾਲਾ ਰੋਡ ਆਹੋ ਉੱਥੋਂ ਆਇਆ ਭੁੱਲ ਗਏ ਕੁੱਤੀ ਦੇ ਬੱਚੇ ਇਹ ਮੇਰਾ ਯਾਦ ਕਰੋ
ਤੁਹਾਡਾ ਕੋਈ ਵਾਕਿਆ ਵੀ ਯਾਦ ਕਰੋ, ਇਹਨੂੰ ਕੋਈ ਯਾਦ ਕਰਾ। ਉਹ ਮੈਂ ਨਹੀਂ ਜਾਣਦਾ ਤੈਨੂੰ। ਭੁੱਲ ਗਏ ਹੋ ਚਾਚਾ ਜੀ? ਹਾਂ, ਯਾਦ ਕੋਈ ਨਹੀਂ। ਨਹੀਂ ਯਾਦ ਜਦੋਂ ਤੁਸੀਂ ਨਹਿਰ ਦੇ ਵਿੱਚ ਛਾਲ ਮਾਰੀ ਨਹਾਉਣ ਵਾਸਤੇ, ਬਾਹਰ ਰੱਖੇ ਕੱਪੜੇ, ਬੱਚੇ ਤੁਹਾਡੇ ਕੱਪੜੇ ਚੁੱਕ ਕੇ ਭੱਜ ਗਏ, ਤੁਸੀਂ ਨਹਿਰ ਚੋਂ ਬਾਹਰ ਨਿਕਲ ਕੇ ਕੇਲੇ ਦੇ ਛਿੱਲੜ ਬਣ ਕੇ ਟੁਰ ਪਏ, ਤੁਹਾਡੇ ਪਿੱਛੇ ਬੱਕਰੀਆਂ ਲੱਗ ਗਈਆਂ। ਉਹ ਬੱਕਰੀਆਂ ਲਵਾਈਆਂ ਕਿ ਨਹੀਂ ਸੀ? ਕਿੰਨੇ ਬਗੈਰ ਮੈਨੂੰ ਨਾ ਪਤਾ ਲੱਗੇ। ਮੈਨੂੰ ਨਾ ਬੁਲਾ, ਅੱਗੇ ਟੁਰ ਜਾ, ਮੇਰੇ ਕੋਲ ਪੈਸੇ ਕੋਈ ਨਹੀਂ। ਸਾਡਾ ਹਫਤਾ ਨਿਕਲ ਜਾਣਾ। ਇੱਧਰ ਆ, ਮੈਂ ਤੇਰਾ ਮਹੀਨਾ ਕਢਾਵਾਂ। ਲੈ ਜਾ ਇਹਨੂੰ ਅੰਦਰ। ਚਾਚਾ ਛੁੱਟੀ, ਚਾਚਾ ਚਾਚਾ ਅਸੀਂ ਠੀਕ ਜਿਵੇਂ ਅਸੀਂ ਇੱਥੇ ਰਹਿਣੇ। ਬਦਤਮੀਜ਼, ਚੱਲ ਮੈਂ ਤੈਨੂੰ ਆਪਣੇ ਕਮਰੇ ਦੇ ਵਿੱਚ ਰੱਖ। ਘੋੜੇ ਚ ਵੜ ਕੇ ਨੱਚਣ ਵਾਲੇ ਆ ਜਦੋਂ ਤੈਨੂੰ ਮੈਂ ਕਿਹਾ ਕਿ ਸਦਰ ਮੈਂ ਮਕਾਨ ਕਿਰਾਏ ਤੇ ਚਾਹੀਦਾ। ਉਹ ਸਾਨੂੰ ਦੇ ਦਿਓ, ਬਾਕੀ ਜਿਹੜੀਆਂ ਸਹੂਲਤਾਂ ਹੁੰਦੀਆਂ ਘਰ ਦੇ ਵਿੱਚ ਮਕਾਨ ਚ ਉਹ ਵੀ ਤੁਸੀਂ ਦੇ ਦਿਓ। ਮੇਰੀ ਗੱਲ ਸੁਣੋ, ਬੜੀ ਸ਼ਹੀਦਾਰ ਕੀ ਕਟਿੰਗ ਕਰਾ ਕੇ ਤੂੰ ਸਿੱਧਾ ਮੇਰੇ ਮੱਥੇ ਲੱਗ ਗਿਆ। ਇੱਕ ਮਿੰਟ ਦਾ ਆਪਣਾ ਗਫਾਰ ਆ ਜਾ ਯਾਰ। ਅੰਦਰ ਅਜੇ ਕੌਣ ਨਹੀਂ, ਅਜੇ ਬਾਹਰ ਹੀ ਨੇ ਬਾਈ। ਤੁਸੀਂ ਮਕਾਨ ਕਿਰਾਏ ਤੇ ਲੈਣਾ ਹੈ? ਅੱਛਾ, ਆਪਣਾ ਨਜ਼ੀਰ ਆ ਜਾ ਬਾਈ। ਕਿਰਾਏ ਤੇ ਮਕਾਨ ਚਾਹੀਦੇ ਸਾਨੂੰ। ਹਾਂਜੀ, ਮਿਲੇਗਾ ਮਕਾਨ? ਅੱਛਾ, 30,000 ਰੁਪਇਆ ਐਡਵਾਂਸ ਹੈ ਤੇ 5,000 ਕਿਰਾਇਆ। ਮਕਾਨ ਦੀ ਗੱਲ ਹੋ ਰਹੀ, ਤੁਹਾਡੀ ਬੱਚੀ ਦੀ ਗੱਲ ਨਹੀਂ ਹੋ ਰਹੀ। ਪੈਸੇ ਮੇਰੇ ਤੇ ਬੱਚੀਆਂ ਤੁਹਾਡੀਆਂ। ਤੁਸੀਂ ਥੱਲੇ ਰਹਿਣਾ ਚਾਹੁੰਦੇ ਹੋ? ਉੱਤੇ ਬਲਕਿ ਥੱਲੇ ਹੀ ਰਹੋ। ਨਹੀਂ, ਮੈਂ ਪਹਿਲੇ ਥੱਲੇ ਵਾਲਾ ਪੋਰਸ਼ਨ ਵੇਖਾਂਗਾ। ਥੱਲੇ ਵਾਲਾ ਪੋਰਸ਼ਨ ਠੀਕ ਹੋਇਆ? ਯਾਰ ਤੁਸੀਂ ਥੱਲੇ ਵਾਲਾ ਪੋਰਸ਼ਨ ਲੈ ਲਓ, ਤੁਸੀਂ ਉੱਤੇ ਵਾਲਾ ਲੈ ਲਓ, ਇਹ ਪਿੱਛੇ ਵਾਲਾ ਮੈਨੂੰ ਦੇ ਦਿਓ ਜੀ। ਮੈਂ ਪਿੱਛੇ ਵਾਲਾ ਪੋਰਸ਼ਨ ਜਿਹੜਾ ਲੱਗਾ ਕੰਮ ਕਰਦਾ। ਬਿਲਡਿੰਗ ਮਟੀਰੀਅਲ, ਬੱਚੀ ਛੋਟੀ ਉਮਰ ਦੀ ਹੋਣੀ ਚਾਹੀਦੀ ਜੀ। ਉਹ ਤੂੰ ਖਲੋ ਜਾ ਕੇ ਕੁੱਕ
ਕੜੀ ਨਹੀਂ ਠੀਕ ਤਾਂ ਹੋਣੀ ਨਹੀਂ ਚੁੱਕਦਾ ਓਏ ਚੁੱਕੇਗਾ ਬੇਵਕੂਫਾ ਬੱਚੀ ਛੋਟੀ ਉਮਰ ਦੀ 18 ਸਾਲ ਦਾ ਪਲਾਟ ਵਿਖਾ ਦਿਓ 18 ਸਾਲ ਦਾ ਪਲਾਟ 18 ਸਾਲ ਦਾ ਪਲਾਟ ਕੋਈ ਨਹੀਂ ਭਾਜੀ ਸਾਡੇ ਕੋਲ ਸਾਡੇ हफाजती टीके लाने आए ने हफाजती टीके लाने ने मैं पोलियो के कतरे पिया तो जे भैन कोई ना पीवे तो बच जाने फिर आप पी लेंगे मकान पसंद है पसंद है मकान सानू रख लो तुसी इत्थे ठीक है जनाब यार अच्छा ये बच्ची बुलाइए असि कोई शहादत देन नहीं आए जेडे ओरिजिनल पीस ने ओ बाहर कटो भाई साडे को सालगिरह वाले पीस बुलाओ कुना वाले ना बुलाओ चलो शाबाश मैं कहा बीबी कौन है तू बोली भी नहीं साहब चढ़े है मैं नस के आई हूं मैं मिर्चा लेन आई हूं जेडी आप चा लेन आई है तोडे नाल भाई मैं तू की लेन आई है मिर्चा लेन आई तेरी दौड़ अपनी इत भी रखना भी करो चल अगे मैं झूठा नहीं पैना चाहना बंदे को कुत्तियां हरकत इज्जत की खातर करना ही पैंदा सारे इज्जतदार हो मारन डे क्यों बकवास करन डे अज तो सारे कनेक्शन ही बंद ने तेरे नसीब निकल आएगी कल भी ये बंदा कहना चुपन दिया मैं जाके आख्या भाई जी शापर चढ़ा लो छिट्टे नहीं पहनगे पेंड किसे जाओ सुबह सुबह फसल पेंडू अगो मूह कह दें इधरों मैं आदि हाँ
मेनू जद्दे वड़न नहीं देंदे मिर्चा तेरी चल तेन मिर्चा देने चल बाहर टुर जा कई बंदे परेशान हो गए हजार हजार ए मेरा बिरादर बहुत परेशान है हजार हजार पा के वेखन कि कई बंदे सोचन दे 600 होर पाउंदे नवा पक्खा आ जाना सी आ ते कई ए सोचदे ने ओदे च 500 होर पाउंदे ताडे घरों ही हो आउंदे साडे घर बच्ची कोई नहीं कुत्ती दे बच्चे ने आ ते कोई गल नहीं ओ भी पाकिस्तानी ने बदतमीज पागा मिला ही बह गया 500 दी लेके नाल किसे नु पा लंदा यार दो जाने तो हो जांदे तुसी एकदम चवला कल जा रहा मैं इन्हू पुछया मैं इन्हू पुछया मैं क्या किथे चले आ कहिंदा वड्डी भैण नाल चले आ ਉਹ ਮੈਂ ਕਿਹਾ ਪੈਨਲ ਇੱਕ ਮਿੰਟ ਕੀ ਪੁੱਛਿਆ ਮੈਨੂੰ ਮੈਂ ਕੱਲ ਜਦੋਂ ਤੂੰ ਜਾ ਰਿਹਾ ਅੱਛਾ ਮੈਂ ਕਿਹਾ ਕਿੱਥੇ ਚੱਲਿਆ ਕਹਿੰਦਾ ਵੱਡੀ ਭੈਣ ਨਾਲ ਮੈਂ ਕਿਹਾ ਭੈਣ ਨਾਲ ਖਾਲੀ ਹੱਥ ਨਹੀਂ ਚਾਹੀਦਾ ਦੋ ਬੰਦੇ ਲੈ ਗਿਆ ਦੋ ਬੰਦੇ ਨਾਲ ਲੈ ਗਿਆ ਆਪ ਸ਼ਾਹੀ ਮੱਲੇ ਫਿਰਨੇ ਮੈਂ ਕਿਹਾ ਚਾਚਾ ਪਾਵੇ ਖਾਣਾ ਹੈ ਕਹਿੰਦਾ ਨਹੀਂ ਵੱਡੀ ਬੱਚੀ ਇੱਧਰ ਮੰਗੀ ਇਹ ਵੀ ਉੱਥੇ ਫਿਰਨ ਡਿਆ ਮੈਂ ਕਿਹਾ ਤੂੰ ਕਿੱਧਰ ਕਹਿੰਦਾ ਨਿੱਕੀ ਬੱਚੀ ਦੇ ਉੱਤੇ ਪੇਪਰ ਹੋਣ ਡਏ ਨੇ ਮੈਂ ਕਿਹਾ ਕਾਹਦੇ ਕਹਿੰਦਾ ਸਿਕਸ ਯਾਰ ਚ ਐਮਏ ਕਰ ਰਹੀ ਔਰ ਫਿਰੇ ਮੁੱਤੇ ਨਿਕਲ ਜਾ ਆਪ ਜਾਈ ਤੈਨ ਸੱਸ ਦਾ ਮੁਜਰਾ ਦਿਲ ਲਾ ਕੇ ਵੇਖਣ ਆ ਲਿਆ ਵੇ ਮੈਂ ਆਪ ਜਾ ਕੇ ਮਾਲੀ ਵਾਲੇਕਮ ਅਸਲਾਮ ਕੀ ਹਾਲ ਹੈ ਠੀਕ ਤੁਸੀਂ ਸੁਣਾਓ ਮੈਂ ਬਿਲਕੁਲ ਠੀਕ ਹਾਂ ਅੱਛਾ ਹਾਂਜੀ ਤੇ ਫਿਰ ਇੱਥੇ ਕੀ ਲੈਣ ਆਈ ਸਾਡੇ ਕੋਲ ਤੇ ਉਹ ਆਉਂਦੀ ਜਿਹੜੀ ਠੀਕ ਨਾ ਹੋਵੇ ਜੀ ਮੇਰਾ ਮਤਲਬ ਹੈ ਇਲਾਜ ਕਰੀ ਤਾਂ ਦੁਆ ਕਰੀ ਦੀ ਜੀ ਮੈਂ ਤੁਹਾਨੂੰ ਠੀਕ ਕਰਨ ਆਈ ਹਾਂ ਮੇਰੇ ਤੇ ਲਹਿਰਾਂ ਆਉਂਦੀਆਂ ਨੇ ਨਹੀਂ ਜੀ ਤੁਸੀਂ ਤੇ ਮਜ਼ਾਕ ਹੀ ਬਹੁਤ ਕਰਦੇ ਹੋ ਕਿੱਧਰ ਆਏ ਹੋ ਜਨਾਬ ਜੀ ਮੈਂ ਤੁਹਾਡੇ ਵੱਲ ਆਈ ਹਾਂ ਕੀ ਮੇਰੇ ਕੋਲ ਲੈਣ ਜਲਦੀ ਜਾ ਦੋ ਓ ਆਰਾਮ ਨਾਲ ਜਾ ਕਰੀ ਕਿਆ ਪੂਰਾ ਮੱਲਾ ਮੇਰੇ ਪਿੱਛੇ ਹੀ ਮੇਰੇ ਹੀ ਪਿੱਛੇ ਤੇਰੇ ਪਿੱਛੇ ਕਿਉਂ ਤੂੰ ਸ਼ਾਹਰੁਖ ਖਾਨ ਹੈ ਸ਼ਾਹਰੁਖ ਤੂੰ ਵੀ ਐਡੀ ਧਰੂਈ ਚਾਵਲਾ ਇਹ ਨਾ ਬਹੁਤ ਹੀ ਗਲਤੀ ਕਰਦੀ ਸਮਝ ਆਈ ਨਾ ਤੂੰ ਤੇ ਮੇਰੇ ਤੇ ਗੁੱਸਾ ਕੱਢਵੇਂ ਕਿਉਂ ਤੈਨੂੰ ਮੈਂ ਆਪਣੀ ਫੋਟੋ ਨਹੀਂ ਨਾ ਦਿੱਤੀ ਮੈਂ ਤੇਰੀ ਫੋਟੋ ਕਵਰ ਤੇ ਲਾਣੀ ਹੈ ਕਵਰ ਤੇ ਕਿੱਥੇ ਕਵਰ ਚ ਤੈਨੂੰ ਵੜਨ ਕੌਣ ਦਿੰਦਾ ਹਾਏ ਸਦਕੇ ਜਾਵਾਂ ਤੂੰ ਵੀ ਉੱਥੇ ਹੀ ਜਾਣਾ ਹੈ ਉੱਥੇ ਹੀ ਅਜੇ ਜਾਣਾ ਹੀ ਹੈ ਨਾ ਐਂਡ ਉਹੀ ਹੈ ਇੱਕ ਦਿਨ ਸੋਹਣੀਆਂ ਸਭ ਨੇ ਜਾਣਾ ਹਾਂ ਤੈਨੂੰ ਛੱਡ ਕੇ ਆ ਜਾਣਾ ਤੂੰ ਗੱਲਾਂ ਜਿਹੜੀਆਂ ਕਰਨਾ ਨਾ ਮੇਰੀ ਗੱਲ ਸੁਣ ਇਹ ਘਰ ਤੇ ਲੈ ਆਹੋ ਮੇਰਾ ਤੈਨੂੰ ਤਕਲੀਫ ਹੈ ਕੋਈ ਵਾਹ ਜੀ ਵਾਹ ਘਰ ਤੇ ਚੰਗਾ ਹੈ ਮੈਂ ਕਿਹਾ ਕੀ ਖਾਓ ਪੀਓਗੇ ਕੋਠੀ ਕਾਰ ਬੰਗਲੇ ਤੋਂ ਇਲਾਵਾ ਕੁਝ ਠੰਡਾ ਲੈ ਆਵੋ ਠੰਡਾ ਅੰਦਰ ਧਨੀਆ ਪਿਆਜ ਹੋਰ ਕੁਝ ਗਰਮ ਲੈ ਆਓ ਗਰਮ ਚੁੱਲਾ ਹੈਗਾ ਕੋਸਾ ਕੋਸਾ ਲੈ ਆਓ ਕੋਸਾ ਕੋਸਾ ਉਹ ਫਿਰ ਆਪ ਕਰਨਾ ਪੈਣਾ ਤੈਨੂੰ ਮੇਰੀ ਗੱਲ ਸੁਣੋ ਹਾਂ ਇਹ ਤੁਹਾਡਾ ਘਰ ਹੈ ਮੇਰਾ ਘਰ ਕੀ ਹੋਇਆ ਖੈਰ ਹੈ ਸਿੱਧੀ ਹੋ ਕੇ ਗੱਲ ਕਰ ਸਿੱਧੀ ਸਾਰੀ ਸਮੈਲ ਲਈ ਜਾਨੀ ਕਿਹੜਾ ਪਰਫਿਊਮ ਲਾਇਆ ਜਿਹੜਾ ਵੀ ਲਾਇਆ ਤੈਨੂੰ ਤਕਲੀਫ ਹੈ ਕਿਹੜੀ ਕੀ ਗੱਲ ਕੀ ਮੈਂ ਬੜੀ ਪਰੇਸ਼ਾਨ ਆ ਕਿਉਂ ਤੇਰਾ ਵੱਡਾ ਮੁੰਡਾ ਦੁੱਧ ਨਹੀਂ ਪੀਂਦਾ ਆਹ ਤੇ ਮਾਵਾਂ ਇਸੇ ਤੋਂ ਪਰੇਸ਼ਾਨ ਹੁੰਦੀ ਹੈ ਕਿ ਬੱਚਾ ਜੀ ਮੈਂ ਤੇ ਹਲੇ 0 ਮੀਟਰ ਆ ਆਏ ਤੈਨੂੰ ਬਹੁਤਾ ਪਤਾ ਹੈ ਨਾ ਇਹ ਆਪ ਕੀਤਾ ਕਿ ਬੂਹੇ ਜਾ ਥਾ ਗਿਆ ਆਏ ਅੱਛਾ ਕਸਟਮਰ ਨੂੰ ਨਹੀਂ ਛੇੜਨਾ ਕਸਟਮਰ ਬੜਾ ਤੇਰੇ ਕੋ ਟੈਚੀ ਲੈਣ ਆਇਆ ਇਹ ਕੀ ਇਹਨੇ ਕਿਹਾ 0 ਮੀਟਰ ਆ ਹਾਂ ਮੈਂ ਕਿਹਾ ਮੀਟਰ ਹੈ 0 ਮੀਟਰ ਹੈ ਕਿ ਕਿਸੇ ਨੇ ਮੀਟਰ ਬੰਦ ਕਰਕੇ ਦੱਬੀ ਰੱਖੀ ਆ 0 ਮੀਟਰ ਹੋਵੇ ਚੱਲੀ ਹੋਵੇ ਸਾਨੂੰ ਕੀ ਅਸੀਂ ਤਾਂ ਹੂਟਾ ਹੀ ਲੈਣਾ ਹੈ ਨਾ 70,000 ਦੀ 0 ਮੀਟਰ ਮਿਲਣ ਲਈ ਇਹ ਨਵੀਂ ਅੱਛਾ ਜੀ 70 ਵਾਹ ਵਾਹ ਬਾਅਦ ਚ ਲੈ ਕੇ ਜਿੱਦਣ ਮਰਜ਼ੀ ਫਿਰ ਸੌ ਗੱਲਾਂ ਦੀ ਇੱਕੋ ਗੱਲ ਹਰ ਮਰਜ਼ ਦਾ ਇੱਕੋ ਹੱਲ ਮਾਲਿਸ਼ ਤੂੰ ਘੱਟਾ ਮਾਲਿਸ਼ ਕਰਨੀ ਹੈ ਤੇ ਤੇ ਆਪਣਾ ਤੇਲ ਦੁਲਦਾ ਫਿਰਦਾ ਇਹ ਅਸਲ ਚ ਕਿਸੇ ਨੂੰ ਲੱਗਾ ਨਹੀਂ ਨਾ ਵਿੱਚੋਂ ਬੁੜਕ ਬੁੜਕ ਨਿਕਲਦਾ ਪਿਆ ਇਹ ਚਾਹਦਾ ਮੈਂ ਕਿਸੇ ਪਿੰਨੀ ਤੇ ਜੇ ਇੰਜ ਮੜਾ ਆ ਕੀ ਮਸਲਾ ਹੀ ਇਹ ਮੈਂ ਤੈਨੂੰ ਕਹਿਣਾ ਆਪਣਾ ਲੈ ਕੇ ਰੱਖੇ ਨਾ ਨਾ ਨਿਕਲੇ ਭਾਈ ਜੀ ਸੁਣ ਲਓ ਫੌਤਗੀ ਦਾ ਵੀ ਹੋ ਸਕਦਾ ਹੈ ਉਹਨਾਂ ਦੇ ਕੰਮਾਂ ਦਾ ਪਤਾ ਹੁੰਦਾ ਸਮਝਿਆ ਕਰਦਾ ਨਾਸ ਗੱਲ ਨਹੀਂ ਕਰੀ ਤੁਸੀਂ ਇੱਥੇ ਤੁਸੀਂ ਇਹਦੇ ਲੈ ਵੇਖੀ ਜਾ ਉੱਥੇ ਹੋਰ ਕੰਮ ਹੋਇਆ ਪਿਆ ਹੋਵੇ ਅੱਛਾ ਮਾਸ਼ਾਅੱਲਾ ਐ ਚੰਗੇ ਭਲੇ ਬੈਠੇ ਉਹ ਵਿਚਾਰੇ
ਖੰਡੇ ਮਜ਼ੇ ਮਜ਼ੇ ਕੈਟੀ ਬਾਲ ਖੈਰ ਹੋ ਗਈ ਖੈਰ ਮੇਰੀ ਗੱਲ ਸੁਣੋ ਜੀ ਮੈਨੂੰ ਪਤਾ ਲੱਗਿਆ ਇੱਥੇ ਕਮਰਾ ਖਾਲੀ ਹੈ ਕਿਹੜਾ ਕਮਰਾ ਖਾਲੀ ਮੈਨੂੰ ਕਮਰਾ ਦੇ ਦਿਓ ਹੈ ਮੈਨੂੰ ਦੇ ਦਿਓ ਓ ਡੋਨਟ ਟੱਚ ਮੀ ਦੇ ਦਿਓ ਪਾਗਲ ਹੈ ਸਮਝੀ ਦੇ ਦਿਓ ਓਏ ਬਾਜੀ ਹਰਾ ਬਟਨ ਹਰਾ ਦੇ ਦਿਓ ਆ ਯਾਰ ਚੁੱਪ ਕਰੋ ਮੇਰਾ ਖਿਆਲ ਹੂਆ ਖਬਰ ਜੇ अच्छा फोन है बड़ी शायद चंगी चंगी शायद लेकिन इन जो आईया ने ना मूविया भी तो सब तो वही गल आ जड़िया बैल आ ने मैं मोबाइल लिया तो मैं बैल केड़ी लाई उई मैं मर गई मैनू की लड़ गया मैं फोन खोले तकू मेरी अम्मी का फोन बैल नहीं पागला सही ओरी आवाज सी तू बैल तो ही लगा रहा बचा नहीं गया बदतमीज है मैं लानत भेजना अगू बिलकुल सही तू है बगैरत इतने कमरा कोई नी अ मुंडे मुंडे छड़े रहने हां जे तू कमरा लेना ना किसे बाहर गली हैगी उधर फैमिली रहंदी उधर जाके गल कर तेनू कमरा मिल जाएगा किन्ने मुंडे रहंदे हो असी 5 6 जने कम एक कोई कमरे च हुन्ने 6 जने सोने आ तो लगदा इंजे जिवें एक जना सुत्ता है तै लगी हुंदी ना जी इंजे लत्ता कदी ए सोंदा कदी मैं सोना एनु ते सारे सोण ही नहीं दिंदे ओ जे साडे नाल इक मुंडा सुत्ता है तो मोटा ही बड़ा एडी हुंदी बाह ओ सुत्ते पे मेरे ते बाह सुट्टी मैं कहला वे मेरे ते गाडर आ पिया है मैनू मिलो गुलजार लाटू लाटू एक मिनट ठहर जे तेनू चलाउना मैं तुसी सत जने रहंदे हो हां अठवीं मैं अच्छा एंजॉय ओए बीबी की करन दी मुंडे ने ए ते मुंडे कोल घबरांदी नहीं मेरे सामने बड़े बड़े जलूस भी आ जणा हां हां सही बड़ी ओ जी जलूस च भी निकल के कैंडी हुंदी हुण ओ जलूस ही नहीं रहे पहले जलूस हुंदे सी जेड़े जलूस कढ़ देंदे सन टायरां नु अग्गां लाउणियां दुकानां भन देणियां भुखे फिरना आप ही अठ अठ दिन अगलियां नु की ए गल वाकई नसीहत दी अगर किसी ने जलूस कढ़ना है ते तोड़ फोड़ तो अलावा करो अपनी गल जिहड़ी मनवानी अमन नाल मनवाओ जिवें साडे वड्डे मनवांदे आए ने बस फिर मेरी मन्नो तोड़ भन करनी चंगी गल नहीं हुंदी सही जी तुसी इत्थों ना कमरा लवो जा तुहाडी मेहरबानी दे जी मेरे कमरा दे दो मैंने गल दस्सो ओए अल्लाह दी कसम असी तुसी एने कमजोर क्यों हो क्यों एडे गंदे काम करदे हो बकवास नहीं करी दी हुंदी ज़लील होई जाई ज़लील होई जाई ज़लील होई जाई फिर ना बाद च निपण ले अच्छा चल ठीक ओ चने टिकट खर्ची ओ कहंदा बोल हुण अच्छा गल सुन ले ज़लील होई जांदे तू तीसरा बंदा विच पा ले आ जा तीसरे आ जा तीसरे ना कीता ही नहीं आओ तशरीफ रखो जी मैं जी जी तशरीफ मेहरबानी एक बारी मुड़ भवी उठ उठ के भवी जरा भवी मैं तेरे बैठी भी नहीं मैनू महसूस क्यों हो गया है तेनू क्या बहुत तू जलेबियां कढ़न लग पई है जरा बहना ए देखो इंज लगता 5 किलो वाले छापर तो 7 किलो रेत तुन के पाई ए उठ के जले दबारा करो मैनू तो बातों पता लगा जी खड़े थी होके बैठू मैं ओ की हुआ दोबारा उठो ओ मैं गलत बैठी हूं बैठो तो सही मैनू इत्थे ला दियो मैनू डॉक्टर ने लंबा सफर मना किया अंधे आदमी की क्या जिंदगी है सुई में धागा नहीं डल रहा पता नहीं सुई का सुराग छोटा हो गया या धागा मोटा हो गया
कोई समझ नहीं आ रही भाई, बंदा जावे तो ऐसे ना मुराद है। यहाँ अभी शोर बच रहा था, मेरी आवाज सुनते ही खामोशी तारी होगी। ऐसे ना मुराद लोग, बड़ी रगड़ के शेव की हुई है भाई, बटा फ्लेवर। कौन है ये? ये किसी की चीखे मेरे पे ना डालो। हेलो, मैं बोल जी, मैं बोल रहा गुलजार। ए मैं लटकी मंगाई, तूने से क्या शादी करनी है? मैं तेरा सदके मुंह तेरा किधर है? एठा ही। वाह वाह वाह, अब गुलजार बड़ा मुझे लड़की के साथ बैठा दे। आ जाओ बैठ जाओ। प्यार मारा मैंने तुझे, बड़ा देना है तुझे। BMW गड्डी मिलेगी, उसके नीचे आ गया तू। वाह वाह, मेरे वास्ते लड़की का इंतजाम कर। मेहरबान, संतरे का सेंट लगाया हुआ। भाई जी ये जंप नहीं आया। अच्छा अच्छा समझ गया मैं। नहीं नहीं ये दो नंबर काम है। एक्सक्यूज मी, आज आपने थ्रेडिंग नहीं कराई? क्या नाम है जी आपका? गुलजार लाटू। ओ बगैरते मेरा कख ना रहे, और नाम बुला दो, अंधे के साथ मजाक कर रहे हो? कहाँ है लड़की? ओ बसंत के, हमारे घर में बकरी फिर रही। कहाँ? अच्छा उस तरफ चली गई। बसंत के जाओ अल्लाह, जब भी देते इस तरह ना करो, मेरे पास तो दूसरी धोती भी नहीं है। ये तो औरत तशद्दुद, ये मेरे से कुत्ते खानी हो रही है। वाह वाह वाह, नहीं नहीं वो चीज चुप रही है। वाह वाह, इसको क्या नाम आपका? मेरा नाम जानने जी। तो तुम्हारा क्या करने साले? आज सही मारी। ऐसे ना बुरा, पैसे बगैर थे। कैसी इत्तेफाक की बात है, ये हमारी पिछली गली में रहती है, हम इसकी अगली गली में रहते हैं। यार केड़ी गली चलाना है तू? अगली गली में, बगैरता गुनाह वाली गली। मुझे रमजान चरखी कहते हैं। बड़ी छोटी बहन लाल परी। सिर में बड़ा दर्द हो रहा। असल में मैं कहना ये चाह रहा था, अब देखी भी क्या जिंदगी है, सुई में धागा नहीं डल रहा। आपके किस काम के लिए आई है? परेशान औरत मैंने नहीं छोड़ी। हाँ जी, परेशान औरत का मैंने काम किया, उसके परेशानी दूर मैंने। हाँ जी, बड़ा अच्छा नहीं फरमाओ आप। बत्ती बंद कर दो, बत्ती बंद कर दो। सारिया तेरी जो दियां होंदियां ने। जी फरमाओ। जी मेरी बात सुने। हां, आप बाकी थे? अंधा हूं, अंधा। अच्छा, अंधा हूं। ये किसी की चीखियां मुझ पे क्यों डाल रही है? ए डांग की, ए डांग का तो नहीं रखी हूं अन्या। अच्छा अच्छा, ए डांग का तो नहीं रखी ये डांग है। ये भाई बस की जरा रास्ता रास्ता नजर आ, रास्ता रास्ता। वाह जी वाह, क्या है? ए नोटा क्यों बंदे ने? ए बड़ा खोचल है। हां, इनु पता है ना 2007 च महंगे हो जाने ने। ठंडी ले लिया लोटा। बड़ी दूर अंदेशी वाली बात करे भाई से। जी फरमाओ, क्या परेशानी आपको? मेरी बात सुन रहे हो, बहुत परेशान हो। बताइए, मुझे कमरा दे दे किराए पे। कमरा आपको समझो मिल गया? आप मेरे कमरे में रहेगी? तो मैं अपने कमरे में? तो मैं
आप मेरे कमरे में दोनों हम दोनों एक ही कमरे में रहेंगे, मैं तुम्हें बता दूंगा। पागल नहीं आएगा। पागल मैं पागल होगा सलवा, तेरे इश्क में, तेरे इश्क में पागल होगा मैं सलवा। तेरे भनवैये ने हजार खर्चे ना सलवा, तेरे इश्क में पागल होगा मैं। खान है सीधा हो जा सलवा, तेरे इश्क में पागल हो। उधर ना कह लाले ने बियर पीती है, हमने भी फिर हमने भी ग्रीन लेबल पी हुई। वो केड़ी भंग मेरी बात सुनो अन्ने। हाँ जी जी मैं सलमा तेरे काम किसे अन्नी गया। हाँ तू जिधर है ही पागल। नहीं नहीं पागल पता नहीं मैं किसे आगे कमरा ले रहा हूँ। ओ पागल होने का मेरी ना आँखी तेरे क्यों ना सब माया तेरे दांत। ओए रामलाल बस एक ही तो बुस हो जाता है। हाथी ये इतने ठंडे लगे ने बंदा आप सन्नाटे च खो ही अंदर। आप मुझे छोड़ के नहीं जाएंगे। मैं चौधरी साहब से गल करूंगी। चौधरी साहब का कमरा ले। चौधरी साहब मारा निशान आप इस कैसे नहीं मैं सलमा जरूर आवेगी। मैं क्या सानू भी कोई मुंह लाओ
ਸਾਡੇ ਕੋ ਵੀ ਰਕਮਾਂ 35-36 ਲੱਖ ਹੈਗਾ ਓ ਮੈਂ 35-36 ਲੱਖ ਲਈ ਆ ਲੈ 35-36 ਲੱਖ ਲਈ ਬੰਦਾ ਪੁੱਛੇ ਤੇਰੇ ਚ ਗੇਮ ਲੱਗੀ ਦੁਬਾਰਾ ਫੋਨ ਕਰ ਕੇ ਨਾ ਹੁਣ ਕੀ ਕਰੀਏ ਫਿਰ ਬੰਦਾ ਪੁੱਛੇ ਵੀ ਤੇਰੀ ਕਿਹੜਾ ਇਨਕਮ ਇਨ ਫ੍ਰੀ ਹੈ ਯਾ ਤੇ ਹੋਈ ਨਾ ਆਲ ਡਰਿੰਕ 3 ਰੁਪਏ 75 ਪੈਸੇ ਤਾਂ ਤਾਂ ਠੀਕ ਯਾ ਹੋਵੇ ਵੀ ਤੇਰੀ ਬੈਟਰੀ 8 ਦਿਨ ਕੱਢਦੀ ਹੋਵੇ ये आपका कोई रेगुलर पैकेज भी है बस करो टैंक ये दो बंदे रल के पैकेज लेने ते सस्ता पै जंदा है हां ए ਤੁਹਾਡੇ ਵਾਲੇ ਮੋਬਾਈਲ 'ਚ ਦੋ ਸਿਮਾਂ ਪੈ ਜਾਂਦੀਆਂ ਇਹ ਤੇ ਅੱਜ ਕੱਲ ਹਰ ਮੋਬਾਈਲ 'ਚ ਆਉਂਦੇ ਆ ਪਾਗਲੇ ਕਿਹੜਾ ਕੋਈ ਸਿਸਟਮ ਤੇਰੇ ਮੋਬਾਈਲ 'ਚ ਤਾਂ ਨਹੀਂ ਪੈਂਦੀਆਂ ਤੇਰੇ ਕੋਲ 33-10 ਨਹੀਂ ਆਹੋ ਤੇ ਉਹਦੇ 'ਚ ਇੱਕ ਸਿਮ ਹੀ ਹੁੰਦੀ ਆ ਯਾਰ ਦੂਸਰਾ ਮੇਰੇ ਕੋਲ ਹੋਰ ਲੋਕਾਂ ਤੁਸੀਂ ਅਸੀਂ ਇਸ ਘਰ ਦੇ ਮਾਲਕ ਲੱਗੇ ਹੋਏ ਮਾਲਕ ਆ बगैर ब्याह तो बच्चा मैं नरकस दा फिर आवां शाबाश वेरी गुड
ਬਹੁਤ ਅੱਛਾ ਐਕਟਰ ਨੇ ਬਈ। ਅੱਛਾ ਜੀ। ਆਹੋ ਉਹਨਾਂ ਨੂੰ ਇਹੀ ਦੱਸਣਾ ਬਹੁਤ ਭਾਰ ਹੈ ਤੇ ਤੇ ਹਲੇ ਫੜ ਛੱਡ ਕੇ ਆ। ਚੌਕਸ ਕੁੱਤੀ ਲੈ ਜਾ ਅੰਦਰ ਲੈ ਜਾ। ਇਹ ਮੈਨੂੰ ਵੀ ਰਲ ਕੇ ਚੜਾਣਗੇ। ਮੈਂ ਤਿੰਨ ਬੰਦੇ ਹਾਇਰ ਕੀਤੇ ਨੇ ਆਪਣੇ ਕਮਰੇ 'ਚ ਰੱਖੇ ਨੇ, ਸਾਰਾ ਕਿਰਾਇਆ ਮੈਂ ਉਹਨਾਂ ਕੋਲੋਂ ਇਕੱਠਾ ਕਰਕੇ ਦੇਣਾ। ਇਹ ਮੈਨੂੰ ਵੀ ਫੜਵਾਉਣਗੇ ਕਿਸੇ ਦਿਨ, ਇਹਨਾਂ ਦੀ ਸੁਣਨੀ ਪੈਂਦੀ ਕਿਰਾਇਆ। ਪੜਦੇ ਅੱਛੇ ਨੇ। ਅੱਗੇ ਕਮਰਾ? ਹਾਂਜੀ ਕਮਰਾ। ਇਹ ਵੀ ਕਮਰਾ? ਹਾਂਜੀ। ਤੁਸੀਂ ਸਫੈਦੀ ਕਰਨੀ? ਨਹੀਂ ਨਹੀਂ, ਮੈਨੂੰ ਇਹ ਕਮਰਾ ਚਾਹੀਦਾ। ਅੱਛਾ ਜੀ। ਤੁਸੀਂ ਪਹਿਲੇ ਆਪਣਾ ਤਾਰਫ ਕਰਾਓ, ਹੈ ਕੌਣ? ਓਏ ਪਤਾ ਸੇ ਮੰਡਣ ਵਾਲੀ ਦੇ ਪੁੱਤਰਾ, ਤੈਨੂੰ ਪਤਾ ਨਹੀਂ ਮੈਂ ਕੌਣ ਆ? ਮੇਰੇ ਨਾਲ ਸਿੱਧੀ ਸਿੱਧੀ ਗੱਲ ਕਰੀ ਆ, ਉਹ ਟੋਪੀਆਂ ਬਣਾਉਣ ਵਾਲੇ ਫਰਮੇ। ਅੱਛਾ, ਇਹਦਾ ਮਤਲਬ ਹੈ ਕਿ 2-4 ਟੋਪੀਆਂ ਤੁਹਾਡੇ ਘਰ ਪਹੁੰਚ ਗਈ ਆ। ਕਿੱਧਰ ਆਏ ਹੋ ਭਾਈ ਸਾਹਿਬ? ਮੇਰਾ ਤਾਰੂ ਚੰਨ ਹੈ। ਹਾਂ ਡਾਰਲਿੰਗ, ਕਦੀ ਇਹੋ ਜਿਹੀ ਬੀਵੀ ਵੇਖੀ ਕਿਸੇ ਨੇ? ਡਾਰਲਿੰਗ ਕੀ ਹੋਇਆ ਤੁਹਾਨੂੰ ਇੱਥੇ? ਹਸਨ ਤੇ ਹਸਾਨ ਆਇਆ ਉਹ ਵਿਚਾਰੇ ਖੋਦਗੀ ਤੇ ਆਏ ਹੋਏ। ਨਹੀਂ, ਹਸਨ ਤੇ ਹਸਾਨ ਆ, ਉਹਨਾਂ ਤੁਸੀਂ ਕ੍ਰਿਕਟ ਦਮਨਾ ਨਾ ਸ਼ੁਰੂ ਕਰੋ। ਕ੍ਰਿਕਟ ਦਮੀ ਅੱਜ ਕੱਲ ਚੱਲਦਾ ਪਿਆ। ਹਾਏ ਮੈਂ ਮਰ ਗਿਆ। ਸਾਰੇ ਇਹਨੂੰ ਹੀ ਵੇਖਣ ਡੈ ਨੇ, ਮੇਰੇ ਵੱਲ ਗੌਰ ਕਰੋ। ਮੇਰੇ ਵੱਲ ਕੀ ਕਰੀਏ, ਤੂੰ ਅੱਗੇ ਮਰਿਆ ਮੋਇਆ ਮੁੱਕਿਆ ਪਿਆ ਹੈ। ਆ ਬੁੱਢੀ ਆਏ ਮੇਰੀ ਹੁਣ ਹੋਣਾ ਸਾਡੀ ਨੇ ਮੇਰੀ ਕੀ ਮੁਨਾਫਾ ਲੈਣਾ ਹੈ? ਕੀ ਬਕਵਾਸ ਕਰਨ ਡਿਆ? ਮੈਨੂੰ 2200 ਦੀ ਤੇ ਘਰ ਪਈ ਹੈ। ਨਹੀਂ ਨਹੀਂ ਹੋ ਗਿਆ ਜੀ, ਮੈਂ ਤੁਹਾਡੀ ਮੈਨਾਂ ਇਹਨਾਂ ਨੂੰ 2200 ਚ ਮਹਿੰਗੀ ਪਈ ਨਾ ਲੈਣ ਦੇਣ ਵਾਲੀ ਗੱਲ ਨਾ ਮੇਰੇ ਨਾਲ। ਇੱਕ ਸੁਣ ਲੈ, ਇੱਕ ਸਿਮ ਲੈ ਲੈ ਮੇਰੇ ਕੋਲੋਂ ਤੇ 2100 ਨਕਦ ਲੈ ਲੈ। ਬਕਵਾਸ, ਮੈਂ ਬਾਅਦ ਚ ਇਹਨੂੰ ਮੈਸੇਜ ਕਿੱਥੋਂ ਭੇਜਾਂਗਾ ਮੈਂ? ਤੇ ਕੋਈ ਨਹੀਂ, ਮੈਂ ਕਿਹੜਾ ਬੰਦ ਕਰ ਦੇਣੀ ਹੈ ਸਿਮ, ਬਲਾਕ ਤੇ ਨਹੀਂ ਹੋਣੀ। ਉਹ ਤੂੰ ਛੱਡਦੇ ਰਹਿਣ ਦੇ, ਮੈਂ ਦੇਣੀ ਨਹੀਂ। ਮੈਂ ਉਹਨਾਂ ਦੀ ਬੀਵੀ ਆ, ਖਾਵਾਂ ਨੇ ਮੇਰੇ ਸਮਝ ਨਹੀਂ। ਮੇਰੀ ਚੰਗੀ ਭਲੀ ਮੋਟਰੋਲਾ ਦੀ ਬੀਵੀ ਹੈ, ਸਲਿਮ। ਮੇਰੀ ਗੱਲ ਸੁਣੋ, ਉਹ ਟਾਂਗੇ ਵਾਲਾ ਮੈਨੂੰ ਬੁਕਾਇਆ ਨਹੀਂ ਦੇ ਕੇ ਗਿਆ। ਟਾਂਗੇ ਵਾਲਾ? ਉਹ ਟਾਂਗੇ ਵਾਲਾ ਐਵੇਂ ਹੀ ਟਾਂਗੇ ਦੇ ਬਹਿਣ ਦਾ ਸ਼ੌਕ ਹੈ ਨਾ। ਅੱਛਾ, ਅਸਲ 'ਚ ਮੈਂ ਤਨਜ਼ਾਨੀਆ ਤੋਂ ਵਿਆਹ ਕੇ ਲਿਆ ਸੀ। ਓਹ ਤੂੰ ਬੰਦਾ ਜੋ ਕਜ਼ਦਾਨੀਆ ਸੀ। ਨਹੀਂ, ਅਸਲ ਦੇ ਵਿੱਚ ਇਹਨੂੰ ਟਾਂਗੇ ਦੇ ਬਹਿਣ ਦਾ ਸ਼ੌਕ ਹੈ, ਨਹੀਂ ਤਾਂ ਮੈਨੂੰ ਤਾਂ ਗਲੀ ਦੇ ਵਿੱਚ ਜਹਾਜ਼ ਲਾ ਕੇ ਗਿਆ। ਜਹਾਜ਼ ਗਲੀ 'ਚ ਕਿਵੇਂ ਆ ਗਿਆ? ਉਹਨੇ ਬਾਹਰ ਇੰਝ ਕਰਦਾ। ਅੱਛਾ ਅੱਛਾ, ਜਿਹੜਾ ਮੁਹੱਲੇ 'ਚ ਜਹਾਜ਼ ਫਿਰਦਾ ਉਹ ਲਾ ਗਿਆ ਸੀ? ਉਹ ਦੁੱਧ ਦਹੀਂ ਵਾਲੇ ਦੀ ਹੱਟੀ ਨਾਲ ਅੜਿਆ ਬਸ ਹੋਇਆ। ਤੁਸੀਂ ਭਾਈ ਸਾਹਿਬ ਇੱਥੇ ਤਾਰਫ ਕਰਾਓ, ਕਿਹਨੂੰ ਮਿਲਣ ਆਏ? ਮੇਰੀ ਬੀਵੀ ਮੇਰੇ ਵਾਸਤੇ ਖਾਣਾ ਮੰਗਵਾਓ। ਬਈ ਖਾਣਾ ਲੈ ਕੇ ਆ, ਮੇਰੇ ਵਾਸਤੇ ਖਾਣਾ ਲੈ ਕੇ ਆ। ਅੱਛਾ, ਇਹਦੇ ਵਾਸਤੇ ਜ਼ਰਾ ਅੱਛੀ ਜੀ ਬੂਟੀ ਕੋਟ ਕੇ ਲਿਆ। ਇਹ ਸਰਦਾਰ ਮਲੰਗ ਤੋਂ ਲਿਆਂਦੀ? ਨਹੀਂ ਨਹੀਂ, ਸਰਦਾਈ ਪੀਣਾ ਚਾਹੁੰਦੀ ਏ। ਅੱਛਾ, ਗਰਮੀ ਇਹ ਨਾ ਪਾਗਲਾ ਠੰਡੀ ਹੁੰਦੀ ਹੋ। ਸਹੀ ਸਹੀ। ਤੇ ਜਨਾਬ ਤੁਸੀਂ ਚਾਹੁੰਦੇ ਹੋ ਤੁਹਾਡੀ ਦਹਿਸ਼ਤ ਵਧੇ? ਆਹੋ ਇੱਥੇ ਘੁੰਮਣ ਲਈ ਬੱਤੀ ਲਵਾ ਲਓ। ਤੂੰ ਚਾਹੁੰਦਾ ਕਿ ਤੂੰ ਮੋਟਾ ਹੋ ਜਾ? ਹਾਂਜੀ, ਬਗੈਰਤ ਹੋ ਜਾ, ਬਰਡ ਫਲੂ ਫੈਲੀ ਦਫਾ ਹੋ ਜਾ। ਕੀ ਮਤਲਬ? ਦਾਂਤੀਆ ਅੱਗੇ 40 ਰੁਪਏ ਕਿਲੋ ਹੋ ਗਏ। ਉਹ ਇਨਸਾਨ ਹੀ ਗਏ, ਉਹ ਕੋਈ ਮੁਰਗਾ ਥੋੜੀ ਹੈ। ਤੁਸੀਂ ਮੇਰਾ ਖਿਆਲ ਹੈ ਤੁਹਾਡੀ ਵੀ ਵਿੱਚ ਹੀ ਗੱਲ ਕਰਨ ਦੇ ਆ। ਮੇਰੇ ਵਿੱਚ ਕਰ ਰਹੇ ਦੇਸੀ ਦੀ ਵੀ? ਇਹ ਤੇ ਤੁਹਾਡੀ ਬੀਵੀ ਮਾਸ਼ਾਅੱਲਾ ਪਿਛਲੇ ਸਾਲ ਫਸਟ ਨਹੀਂ ਸੀ ਆਈ? ਹਾਂਜੀ, ਮਰੇ ਮਰੇ ਬੱਚੇ ਜੰਮਣ ਤੇ ਬਕਵਾਸ ਨਾ ਕਰ। ਲਾਂਤੀਆ, ਉਹਨੇ ਤੇ ਮਰਿਆ ਵੀ ਨਹੀਂ ਜੰਮਿਆ। ਅੱਛਾ ਅੱਛਾ, ਤੁਸੀਂ ਕੁਝ ਕੀਤਾ ਨਹੀਂ ਤੇ ਜੰਮਣਾ ਕਿੱਥੋਂ ਹੈ? ਹਾਂ ਕਮਰਾ ਦਿਓ ਯਾਰ ਫਟਾਫਟ। ਇਹੋ ਜਿਹੀਆਂ ਚਿੜੀਆਂ ਨਾਲ ਦੇ ਆਂਡਾ ਵੇਖ ਕੇ ਖੁਸ਼ ਹੋਣੀਆਂ ਦੇ ਚਿੜੀ। ਮੈਂ ਕਦੇ ਨਹੀਂ ਹੋਈ ਆਪਣੀ ਅਰਦਾਸਾਂ ਪੇ ਦੱਸ ਰਹੀ। ਆਪ ਵੀ ਕੋਸ਼ਿਸ਼ ਕਰ। ਕਿਹਨੂੰ ਮਿਲਣ ਆਏ? ਓਏ ਆਂਡੇ ਪੀਣ ਵਾਲਿਆ। ਹਾਂਜੀ, ਦਫਾ ਹੋ ਜਾ ਔਰ ਮੇਰੇ ਚਾਚਾ ਜੀ ਨੂੰ ਬੁਲਾ। ਮੇਰੇ ਚਾਚਾ ਜੀ ਦਾ ਘਰ ਹੈ। ਚੋਰੀ ਸਭ ਤੁਹਾਡੇ ਚਾਚਾ ਜੀ ਨੇ। ਲੀਡਰ ਓਏ ਚਾਚਾ ਜੀ, ਬੂਟਾ ਮੇਰਾ ਪੁੱਤਰ ਚਾਚਾ ਜੀ। ਬੱਚਾ ਸੀਨੇ ਠੰਡ ਪਾ ਦੇ। ਕੀ ਹਾਲ ਹੈ ਚਾਚਾ ਜੀ? ਬਿਲਕੁਲ ਠੀਕ ਹੈ। ਠੀਕ ਠਾਕ ਨਾ? ਪਿੰਡ ਖਾ ਰਹੇ ਨਾ? ਬਿਲਕੁਲ ਠੀਕ ਠਾਕ। ਇਹ ਕੌਣ ਹੈ ਟੈਲੀਨਾਰ ਦੀ ਸਿਮ? ਕੀ ਪਕਾਰ ਦਿਓ? ਮੇਰੀ ਬੀਵੀ ਜੇ। ਬੀਵੀ? ਹਾਂ ਜੀ। ਉਹੋ ਹੀ ਨੱਕ, ਉਹ ਹੀ ਅੱਖਾਂ, ਉਹ ਹੀ ਕੱਦ। ਪੁੱਤਰ ਇਹ ਤੇ ਘਰੋਂ ਦੌੜੀ ਹੈ। ਉਹ ਨਹੀਂ ਨਹੀਂ, ਕੀ ਪਾ ਕਰਦੇ ਤੁਸੀਂ? ਉਹ ਇਹਦੇ ਪਿਓ ਦਾ ਮੈਨੂੰ ਟੈਲੀਫੋਨ ਆਇਆ। ਨਹੀਂ, ਮੇਰੀ ਬੀਵੀ ਹੈ। ਇਹਦੀ ਮਾਂ ਦਾ ਮੈਨੂੰ ਖਾਤਾ ਹੈ। ਓਏ 15 ਦਿਨ ਤੋਂ ਘਰੋਂ ਗਾਇਬ ਹੈ। ਉਹਨਾਂ ਤੇ ਪਰਚਾ ਕਰਾਇਆ ਤੇਰੇ ਤੇ। ਮੇਰੇ ਤੇ? ਤੈਨੂੰ ਪੁਲਿਸ ਲੱਭਦੀ ਪਈ? ਨਹੀਂ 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 ਨਹੀਂ, ਚੱਲ ਜਾ ਆਪਣਾ ਕਮਰਾ। ਚੱਲ ਚੱਲ ਚੱਲ, ਨਿਕਲ। ਕੀ ਹੋ ਗਿਆ ਤੁਹਾਨੂੰ? ਕੌਣ ਹੈ ਤੂੰ? ਨਹੀਂ ਨਹੀਂ, ਕੌਣ ਹੈ? ਇਹ ਚਾਚਾ ਜੀ? ਹਾਂ, ਇਹ ਤੁਹਾਡਾ ਨਾਲ ਮੇਰੇ ਨਾਲ ਤੂੰ ਲੈ ਕੇ ਆਇਆ? ਨਾ ਜੀ, ਮੈਂ ਤੇ ਓਏ ਤੂੰ ਹੁਣ ਤੋਂ ਬਾਅਦ ਮੇਰਾ ਸਾਲਾ ਵੀ ਨਹੀਂ ਹੈਗਾ। ਜਾ ਛੁੱਟੀ ਹੋ ਗਿਆ ਤੁਹਾਨੂੰ? ਇਹ ਤੁਹਾਡੀ ਬੀਵੀ ਆ? ਨਹੀਂ ਨਹੀਂ ਨਹੀਂ, ਮੇਰੀ ਕੋਈ ਬੀਵੀ ਨਹੀਂ। ਚਾਚਾ ਜੀ
ਅੰਦਰ ਲੁੱਕ ਜਾ, ਪੁਲਿਸ ਤੈਨੂੰ ਲੱਭਦੀ ਪਈ ਏ। ਤੈਨੂੰ ਭੇਜ ਦਿਓ ਖੁਦਾ ਦਾ ਹੋ ਗਿਆ ਤੈਨੂੰ ਚਾਹ ਏ ਕੀ ਕੰਮ ਕਰਦੇ ਕੀ ਮੈਂ ਲੁੱਟੀ-ਪੁੱਟੀ ਗਈ ਲੈ ਤੂੰ ਲੁੱਟੀ ਗਈ ਤੂੰ ਪਤੰਗੇ ਮੇਰੀ ਗੱਲ ਸੁਣੋ ਚਾਚਾ ਜੀ ਹਰ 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 ਓ ਮਰੇ ਚਾਚਾ ਮੈਂ ਤੇਰੇ ਚ ਛੋਟਾ ਸਖਾਵਤ ਲੈਣਾ ਦੋਰ ਫਿਟ ਮੈਂ ਤੋ ਵੱਡਾ ਹੀ ਲੈਣਾ ਦੱਸ ਚਾਚਾ ਕੀ ਛੇੜ ਹੋਏ ਨੇ ਚੱਲ ਭਾਈ ਜਾਨ ਤੁਸੀਂ ਬਰਾ ਦਾ ਇੱਕ ਗਰੀਬ ਆਦਮੀ ਤੋਂ ਭੈਣ ਦੀ ਫਟੀਕ ਭਾਈ ਜਾਨ ਚੱਲ ਜਾ ਸਮਝਾ ਦਿਓ ਕੋਈ ਤੇ ਸਮਝਾ ਦਿਓ ਤੂੰ ਮੇਰੀ ਗੱਲ ਸੁਣ ਨਹੀਂ ਤੂੰ ਔਰਤ ਹੀ ਹੈ ਜਾਂ ਚੈਨਾ ਵਾਲਿਆ ਪਕਾਨਾ ਬਣਾਇਆ ਜਿਹੜਾ ਚੈਨਾ ਵਾਲੇ ਪਕਾਨਾ ਬਣਾਇਆ ਨਾ ਉਹ ਤੁਹਾਡੇ ਘਰ ਪਠਾਨ ਪਾੜ ਗਿਆ ਪਤਾ ਕਰ ਗਿਆ ਅੱਛਾ ਤੂੰ ਸਾਡੇ ਘਰ ਵੀ ਜਾਣੀ ਹੈ ਮੈਂ ਤੁਹਾਡੇ ਘਰ ਜਾਣੀ ਤੇ ਦੱਸਿਆ ਬੜਾ ਫਿਰਨ ਓਏ ਤੈਨੂੰ ਤਾਂ ਮੈਂ ਪਛਾਣ ਲੈ ਇਹਨੂੰ ਪਛਾਣੇ ਨਹੀਂ ਮੈਂ ਆਮ ਕੁੜੀ ਆ ਓਏ ਟੀਵੀ 'ਚ ਆਉਂਦੀ ਹੂੰ ਬਿਲਕੁਲ ਟੀਵੀ ਤੇ ਆ ਕੇ ਕਹਿੰਦੀ ਹੈ ਹਾਂਜੀ ਖਰੀ ਕੰਮ ਮੈਂ ਖਰੀ 250-300 ਖਰਚੋ ਤੇ ਲੈ ਜਾ ਭਾਵੇਂ ਮਰੀ ਚਾਚਾ ਕਿਉਂ ਕਹਿਣ ਡਈ ਹੈ ਤੂੰ ਮੈਨੂੰ ਖਬਰਦਾਰ ਯੰਗ ਬਲਾਡਾ ਮੈਂ ਅਜੇ ਚੱਲ ਚੱਲ ਅੰਦਰ ਚੱਲ ਆਪਣੇ ਚੁੰਮ ਚੁੰਮ ਬਣੀ ਉਹ ਸਟਾਰ ਪਲੱਸ ਤੇ ਆਉਂਦੀ ਹੈ ਸਟਾਰ ਫਲੱਸ਼ ਤੇ ਆਉਂਦੀ ਹੈ ਤੁਸੀਂ ਪਛਾਣਿਆ ਨਹੀਂ ਕੌਣ ਹੈ ਚਬੁਰਜੀ ਵੈਗਨਾਂ ਨੂੰ ਠੀਪੇ ਦਿੰਦੀ ਹੈ ਜਿਹੜਾ ਜੁਮੇ ਵਾਲੇ ਦਿਨ ਕੋਈ ਨਾ ਕੋਈ ਚੀਜ਼ ਨੀ ਲੈ ਕੇ ਆਉਂਦਾ ਜਿਹੜਾ ਹਫ਼ਤੇ ਦੀ ਰਾਤ ਨੂੰ ਬੱਚਿਆਂ ਨੂੰ ਕੁੱਟਣ ਲਿਆ ਹੁੰਦਾ ਸਮਝੋ ਉਹ ਖਾਵਨ ਦੇ ਸਾਲ ਬਾਅਦ ਜਿਹਦੀ ਵਜ੍ਹਾ ਤੋਂ ਪੈਰਾਂ ਨਾਲ ਘੁੱਟਣ ਵਾਲੀ ਮਾਈ ਆਉਂਦੀ ਚਾਚਾ ਤੇਰੀ ਉਹ ਖਾਵਨ ਹੁੰਦਾ ਜਿਹੜਾ ਹਟਾ ਨਾ ਦਰਦਰ ਨਹੀਂ ਨਹੀਂ ਖਾਵਨ ਤਾਂ ਦੱਸ ਰਹੇ ਪਾਏ ਨੂੰ ਸਾਲੇ ਦਾ ਨਹੀਂ ਮੱਝਾਂ ਦੇ ਨਾਲ ਮਾ ਹੁੰਦਾ ਪਿੰਡ ਦਾ ਖਾਵਨ ਜਿਹੜਾ ਪਾਣੀ ਰਾਤ ਨੂੰ ਆ ਕੇ ਨਹੀਂ ਕਹਿੰਦਾ ਕਿ ਜੀ ਮੇਰਾ ਤੇਰਾ ਨਕਾਹ ਹੋਇਆ ਉਸੇ ਸਿਲਸਿਲੇ ਦਾਜੇ ਰੋਇਆ ਮਾਵਾਂ ਭੈਣਾਂ ਤੱਕ ਪਹੁੰਚਿਆ
पहुंचता भी नहीं मैं क्यों आप आ जाती है हाँ। तेरा नाम का दम मशहूर है एकदम मशहूर है मैं क्या जाने मन जी शादी हुई तेरी नहीं क्यों नहीं करवाने किथे प्रोग्राम है फैसला बाद तेरे सदके फैसला बाद शाह फैसल उठों दा नहीं सी वो ना खजूरा मोटर पे तो डेकोरेशन ले लाइए तुसी अपने जेन ही बना ले किथे और दुबई दुबई हाँ उठे बिल्कुल ना कराई क्यों इन्हें दो पे ना बिहाइया सही हाँ कल उन्हें दिया लाशा आइया ने उत्ते जतून ना लिखे आसी अब भेजोगे चाइना की मौज की तो दुबई तक हाँ कितने और करा मेरे नल करा ले क्यों ये कमी है सोया कैल्शियम तो कल एक बंदे ने मैं जी करके सीना बखाया अच्छा उन्हें पर मिलो अस्पताल बखाया किंतु इतने लाज हूँ दाई हाँ जी ऐसे सेहत में सवेरे सवेरे बाथरूम गया ही उसने बाहर आ गया मैं क्या किया किंतु नहीं आई पर सारे कुछ पल्लियों खाएगा आदमी बच्ची आई तू तो क्या ना कि किस तरीके ना तेरे ना फंस जाए फंसी है शादी कर ब्याह हो रही है ना मेरे ना शादी हो नहीं है मेरे ना शादी करो जी मैं लाहौर शादी करानी है लाहौर हाँ लाहौर शादी करा और लाहौर ते बाबा धरती ने बंदे अच्छा अपनी जान जते लाड़े बन के अपने मतलब उठे पुंडी करी जान ढाम दे हाँ बाबा ये और ठहर जा दूध पे ऑन नहीं हो रहा ए, मैं भी लाओ दहिया अच्छा हां कुछ शर्तें तय कर लो मेरी बात सुन जी। मेरे तीन शर्तें आन गया मेनू सारीयां मंजूर ने पहली शर्त है मैं गले खुले पावांगी एदी तेनु इजाजत है क्योंकि कईयां ने आस लाई हुंदी सीधी गल करके ने तो मेरी रोटी चलनी नहीं रोटी चलनी चबला ओ खराद है मेरा लाहौर च ब्याह करेगी मैं जी तू हकीम किसे कोल जाना जे पहली दवाई पई होए ओ ते खा सकना ना दस दियो जे तीन शर्त जी घर में मेरा कोई कसम है कोई रिश्तेदार है तुसी नहीं रोकना ते सीधा दस ब्याह नहीं करना तू जगह दा अरेंज करना है ये बन गई है तेनू नहीं लाहौर ची ब्याह करेंगे हाँ ठीक है ठीक है ठीक बड़ा इंतजाम आज करेंगे मैं सारे अच्छा जी हाजी बरादरा नु ऑर्डर देंगे अपना बिल्कुल ठीक है ना और शहजाद मेरा एक घर जेड़ा ना सऊदी अरब है अच्छा तेरा मैं भी शौक पूरा कर देना हाँ। मेरा दोस्त भी उठे मियां इकराम ओदे कोल तेनू लेके जाना है ओ नहीं है अरबी हैगा वो पाकिस्तानी है फंक्शन ओदे अरबियां वाले ने ओ तेरा घर किथे चौधरी एक उठे दुबई हां दुबई ਤੁਹਾਡਾ ਆਪਣਾ ਘਰ ਛੱਡ ਦਵਾ ਚਵਲ ਜਿਆ ਇਹਦੇ ਨਾਲ ਮੈਂ ਇਸ਼ਕ ਕਰਨਾ ਇਸ਼ਕ ਉਹ ਜਾ ਅੱਜ ਕੱਲ ਕੋਈ ਇਸ਼ਕ ਨਹੀਂ ਸੱਚਾ ਕਿੱਥੇ ਦੌੜ ਚੱਲਿਆ ਠੀਕ ਹੈ ਜਾ ਕੇ ਆਪਣੀ ਅੰਮੀ ਨੂੰ ਮਨਾ ਲੈ ਕਿਆ ਨਹੀਂ ਤਿਆਰੀ ਕਰਕੇ ਹੁਣੇ ਹੀ ਠੀਕ ਹੈ ਆਪਣੀ ਅੰਮੀ ਨੂੰ ਮਨਾ ਉਹ ਚੌਧਰੀ ਜੀ ਮੈਂ ਲੁੱਟੀ ਗਈ ਮੈਂ ਬਰਬਾਦ ਹੋ ਗਈ ਹੈ ਹਾਂ ਮੈਂ ਤੁਹਾਡੇ ਨਾਲ ਦੀ ਅਫਸਾਈਆਂ ਪੀ ਦੋ ਨਾਲ ਦੇ ਘਰ ਚ ਤੁਸੀਂ ਰਹਿੰਦੇ ਓਏ ਜਦੋਂ ਮੈਂ ਜਾ ਛੱਤ ਤੇ ਚੜ੍ਹਾਂ ਤੁਸੀਂ ਵੇੜੀ ਦੀ ਵਾਲ ਸੁਕਾ ਰਹੇ ਹੁੰਦੇ ਹਾਂਜੀ ਹਾਂਜੀ ਹਾਂ ਤੇ ਬਾਥਰੂਮ ਦੀ ਛੱਤ ਪਾ ਲਈ ਕਿ ਨਹੀਂ ਕੀ ਪਰ ਤੁਸੀਂ ਜੀ ਮੈਂ ਆਪਣੀ ਇਲਤਜਾ ਲੈ ਕੇ ਆਈ ਆ ਤੁਸੀਂ ਮੇਰੇ ਨਾਲ ਗੱਲਾਂ ਕਰ ਰਹੇ ਬੁੱਢੀਆ ਇੱਕ ਗੱਲ ਸੱਚ ਦੱਸ ਦੇ ਬੁੱਢਾਰੇ ਜੇ ਤੈਨੂੰ ਕਿਸੇ ਨੇ ਤੰਗ ਕੀਤਾ ਹੀ ਤੇ ਮੈਂ ਕੀ ਦੱਸਾਂ ਤੁਹਾਨੂੰ ਮੇਰੇ ਘਰ ਤੇ ਬਦਮਾਸ਼ਾਂ ਨੇ ਕਬਜ਼ਾ ਕਰ ਲਿਆ ਬਸ ਜਾਣਾ ਬਦਮਾਸ਼ਾਂ ਨੇ ਤੇਰੇ ਘਰ ਤੇ ਕਬਜ਼ਾ ਕੀਤਾ ਆਪ ਤੇ ਫੁੱਫੂ ਬਿਸਮਿਲਲਾ ਪਾਣੀ ਲੈ ਆਵਾਂ ਨਵਾਂ ਨਵਾਂ ਬਦਮਾਸ਼ ਹੋਇਆ ਓਏ ਪਾਣੀ ਇਹ ਤੇ ਭਾਜੀ ਗੱਡੀ ਚ ਪਾਉਣ ਵਾਲਾ अच्छा ए नहीं है जानिया ने इधर बैठो
ਐ ਛੋਟੇ ਮੋਟੇ ਕਬਜ਼ੇ ਤੇ ਮੇਰੇ ਜਿਹੜੇ ਕਰਿੰਦੇ ਜਿਹੜੇ ਮਫਰੂਰ ਮੈਂ ਪਨਾਹ ਦਿੱਤੀ ਜਿਹਨਾਂ ਨੂੰ ਜੀ ਜੀ ਉਹ ਛੁਡਾ ਦਿੰਦੇ ਨੇ ਜੀ ਬੁਲਾ ਲਓ ਛੇਤੀ ਆ ਨਿਆ ਅੱਜ ਫੇਲ ਹੈ
सौ गल्लां दी इक्को गल हर मर्ज़ दा इक्को हल मालिश जान जा ना बदमाशा नहीं पिनिया तो बड़े और कुछ नहीं जा ए किते तेल ही लवा दे यार आ जू गया अंदर बूए नु दे दे ओ पास पास के चल से पेनी करो उन्होंने मेरे घर पे कब्जा कर लिया बे फिकर हो जा तुसी ओए अपना चौधरी की गल वे की हाय ओदी साहब जा वे कर और चलो मेरे घर पे कब्जा है छुड़ा के दियो बे फिकर हो जा तू आ गई है ना इथे हां जी हां जी सारे कब्जे छूट जानगे अच्छा ओ सही जगह पे आई है अरे असी मुगलां दे पुत्तर आ असी तलवारां चुक के फिरले आ अच्छा ए कंजरां दे बच्चे ने सलवारां चुक के फिरदे ने सही बिल्कुल मैं कब्जा छड़ावां ना चलो चले चलो एनू दस मैं किड्डा वड्डा बदमाश आ बहुत वड्डा बदमाश परसों एदी लड़ाई हो गई पंजा बंदिया ने एनू कुटिया ए फिर मेनू लै के गया अच्छा उन्ना मेनू भी कुटिया बंदे तीन ना ਤਿੰਨਾ ਬੰਦਿਆਂ ਤੋਂ ਇਲਾਵਾ ਚੌਥਾ ਬੰਦੇ ਨੇ ਕਿਹਨੇ ਡਾਂਸ ਕੀਤਾ ਫੇਰ ਨਾ ਆਖੀ ਮੇਕਅਪ ਸਮੇਤ ਮਾਰਨਾ ਖਾਈ ਮੇਰੇ ਕੋਲ ਓਕੇ ਉੱਧਰ ਜਾ ਕੇ ਗੱਲ ਕਰੇ ਤਾਂ ਕਬਜ਼ਾ ਛੁਡਾ ਕੇ ਦੇਣਾ ਕਿਹਦਾ ਮੇਰੇ ਘਰ ਤੇ ਕਬਜ਼ਾ ਹੋ ਗਿਆ ਤੁਹਾਡੇ ਘਰ ਤੇ ਕਬਜ਼ਾ ਕੀਤਾ ਹਾਂਜੀ ਯਾਰ ਕੋ ਵੱਡੇ ਮਸਲੇ ਲੈ ਕੇ ਆਇਆ ਘਰ ਅੱਛਾ ਇਹ ਕਿਹੜਾ ਮਸਲਾ ਹੈ ਜਲਦੀ ਕਰੋ ਜਲਦੀ ਬੰਦੇ ਕਿੰਨੇ ਨੇ ਚਾਰ ਚਾਰ ਬੰਦੇ ਹਾਂ ਮਸਲਾ ਹੀ ਕੋਈ ਨਹੀਂ ਅਸੀਂ ਬੰਦੇ ਪਹਿਲੀ ਵਾਰੀ ਵੇਖੇ ਨੇ ਚਾਰ ਬੰਦੇ ਲਾਦੀਆਂ ਮਸਲਾ ਸੀ ਕੋ ਮਾਮੂਲੀ ਬੰਦੇ ਹਾਂ ਚਾਰ ਬੰਦੇ ਤਾਂ ਕੁਝ ਵੀ ਨਹੀਂ ਐਵੇਂ ਤੇ 6-6 ਬੰਦੇ ਆਪਣੇ ਘਰੋਂ ਫੜੇ ਨੇ ਆ ਪਿੱਛੇ ਆ बदतमीज चलो तस्मे नहीं खुलन गए जनानी घर से कब्जा किसका चलो पुछो बाहर तो जाओ ना समझाया मैं उन्होंने ओ मारे चवल जिया बाहर जाके छुट्टियां खा ले जाना पहले चौधरी नु जल्दी जा जल्दी जा चलया जे शेर है बबर आ देखो कब्जा होगा ऐ चलया शेर ते जांदा नहीं आगे कुत्ता बैठा है लीडर साहब शेर की खोज जाओ परे हो जाओ जल्दी जाओ बगैर तो हमेशा अपना नाम बनाने वास्ते आप ही बंदे नु कुर्बानी देनी पैंदी है ए ते अल्लाह दा शुक्र है शुरू तो ही अल्लाह दी आदत पाई है कि किसी दा मोढे ते रख के बंदूक कभी नहीं चलानी हमेशा अपने सोरे बाथुआ दे लड़े है अज देखे कब्जा आंगा किवें ए बड़े की फिर करे अपने ओथे कत्ल हो जे नहीं ओए ओथे छुरियां बच जे नहीं ओए ओथे बेड़ा करे कबूजू नहीं ओ बेड़ा करके छुरी ने चल गई बदमाशी लड़ा भी
ਕੋਈ ਲੜਦਾ ਨਹੀਂ। ਅੱਲਾ ਨੇ ਕਸੋਨੇ ਦਿੱਤੇ ਤੇ ਜਰ ਕੇ ਮਾਰੋ, ਸਦਾ ਕਸੋਨੇ ਨਹੀਂ ਰਹਿਣੇ। ਹਾਂ, ਇੱਕ ਕਸੋਨ ਬੰਦ 70 ਕਸੋਨ ਖੁੱਲੇ। ਲਾਂਤੀ ਜੈਨ ਹੋਣ ਤੇ ਬੈਠੇ ਜੀ ਚਾਰੇ ਕਰਨ ਲੈ ਪੱਤਾ ਇੰਜ ਤਾਰਾ ਬਣਾ ਕੇ ਜਿਵੇਂ ਮੰਗ ਪੱਤਾ ਖੇਡਣ ਨੇ। ਅੱਛਾ, ਅਠਾਇਆ ਕੱਲੇ ਕੱਲੇ ਨੂੰ ਜੀ ਹੈ ਐਕ ਦਿੱਤੀ ਉਹਨੇ ਮੇਰੇ ਚਵਲ ਜੈਨਾ ਹੋਣ ਤੇ ਉਹਨਾਂ ਨੇ ਮੈਨੂੰ ਮਾਰਨਾ ਨਹੀਂ ਸੀ। ਫੇਰ ਕਿਉਂ ਮਾਰਿਆ? ਉਹ ਜਿਹੜਾ ਜੀ ਜੀ ਮੁੱਛਾਂ ਵਾਲਾ ਬੰਦਾ ਹੁੰਦਾ ਪੀਂਦੇ ਆ। ਹਾਂ ਆਹੋ, ਐ ਵੀ ਉੱਥੇ ਹੀ ਸੀ ਥੱਲੇ ਮੂੰਹ ਕਰਕੇ। ਇਹ ਤਾਂ ਬੰਦੇ ਵੀ ਨਹੀਂ ਪਛਾਣ ਸਕਦਾ। ਮੈਨੂੰ ਵੀ ਬਹੁਤ ਪਈਆਂ। ਇਹਦਾ ਕਸੂਰ ਕੋਈ ਨਹੀਂ, ਇਹ ਵੀ ਸਾਡਾ ਹੀ ਖੂਨ ਹੈ। ਮੈਨੂੰ ਜਿੰਨੀਆਂ ਅੱਗੋਂ ਪਈਆਂ ਉਨੀਆਂ ਹੀ ਪਿੱਛੋਂ ਪਈਆਂ। ਇਹ ਤਾਂ ਚੱਲ ਖੁਸਰੇ ਨੂੰ 5 ਰੁਪਈਏ ਦੇ ਕੇ ਕਹਿੰਦਾ ਮੇਰੀਆਂ ਚੂੜੀਆਂ ਲੈ। ਇਸੋ ਬਾਅਦ ਦੀ ਖੁਰਾਕ ਹੀ ਜਾਓ ਕਬਜ਼ਾ ਲੈ ਕੇ ਆਓ। ਇਹ ਤਾਂ ਵਾਹਦ ਬੰਦਾ ਜਿਹੜਾ ਪੁਲਿਸ ਵਾਲਿਆਂ ਨੂੰ ਕਹਿ ਦਿੰਦਾ ਤਲਾਸ਼ੀ ਦਿਓ। ਕਿਉਂ? ਮੈਂ ਤੈਨੂੰ ਦੱਸਾਂ, ਚਾਰ ਬੈਠੇ ਸੀ ਇੰਜ ਕਰਕੇ। ਅੱਛਾ, ਬਿਠਾਇਆ ਇੰਜ ਨੂੰ ਵਿੱਚੋਂ ਰੋਂਦੇ ਮਾਰਨ ਨੂੰ। ਹਾਂ, ਫੇਰ ਬਸ ਕੀ ਕਰਾਂ, ਉਹ ਮੋਟੇ ਜੇ ਨੇ ਨਾ ਮੈਨੂੰ ਕਸੁੰਨ ਮਾਰਿਆ। ਅੱਛਾ, ਮੈਨੂੰ ਕੁਛ ਨਹੀਂ ਹੋਇਆ। ਹਾਂ, ਆਹ ਹੱਡੀ ਉਹਦੀ ਮੈਂ ਇੱਥੇ ਹੱਥ 'ਚ ਛੁਪੀ, ਉਹਨੂੰ ਤਕਲੀਫ ਹੋਈ, ਉਹਨੇ ਹੋਰ ਕੁੱਟਿਆ, ਕਹਿੰਦਾ ਤੂੰ ਸਾਹ ਘੁੱਟਣਾ। ਮੇਰੀ ਲਾਸ਼ ਚੁੱਕ ਲਈ ਜਾਂ ਉਹਨਾਂ ਦੀ ਚੁੱਕ ਲਈ? ਅੱਜ ਕਤਲ ਹੀ ਹੋਣਾ ਹੀ। ਸ਼ਹਿਜ਼ਾਦਾ ਆਵਾਜ਼ ਨਹੀਂ ਆ ਰਹੀ, ਆਵਾਜ਼ ਨਹੀਂ ਆਉਣ ਦਿੰਦੇ। ਚਾਰ ਬੰਦੇ ਨੇ ਇੱਕ ਮੂੰਹ ਤੇ ਹੱਥ ਰੱਖਦਾ, ਤਿੰਨ ਘੁੱਟਦੇ ਨੇ। ਉਹ ਬੜਾ ਇਤਫਾਕ ਹੈ ਉਹਨਾਂ ਚ। ਹਾਂ, ਪਲੈਨਰ ਆਦਮੀ ਨੇ ਕਬਜ਼ਾ ਛਡਾ ਲਿਆ। ਕਬਜ਼ਾ ਛਡਾ ਕੇ ਆਏਗਾ, ਬੇਫਿਕਰ ਹੋ ਜਾਓ। ਕੀ ਹੋਇਆ? ਮੈਂ ਉਹਨਾਂ ਨੂੰ ਆਖਿਆ ਮੈਂ ਤੁਹਾਨੂੰ ਫੈਰ ਮਾਰਦੇ ਨੇ, ਖੜੇ ਹੋ ਕੇ ਕਹਿੰਦੇ ਮਾਰ। ਮੇਰੇ ਕੋਲ ਪਿਸਤੌਲ ਹੀ ਕੋਈ ਨਹੀਂ ਸੀ, ਮੈਂ ਮੂੰਹ ਨਾਲ ਠਾਕ ਕੀਤੀ, ਉਹਨਾਂ ਨੇ ਇੱਕ ਖੱਬੇ ਹੱਥ ਦੇ ਕੇ ਠਾਕ ਕੀਤੀ। ਮੈਂ ਉਹਨੂੰ ਆਖਿਆ ਮੇਰੇ ਕੋਲ ਪਿਸਤੌਲ ਕੋਈ ਨਹੀਂ, ਤੁਸੀਂ ਮੈਨੂੰ ਮਾਰੋ। ਮੈਂ ਕਿਹਾ ਜੇ ਗੈਰਤਮੰਦ ਹੋ, ਜੇ ਪਿਓ ਦਾ ਦੁੱਧ ਪੀਤਾ ਨੇ ਮੇਰੀ ਭਾਣ ਲਾਓ। ਉਹਦੇ ਕੋਲ ਬੁਖਦਾ ਸੀ, ਉਹਨੇ ਲਾਤੀ। ਮੈਨੂੰ ਚੜ ਗਿਆ ਗੁੱਸਾ, ਮੈਂ ਥੱਲੇ ਲੋ ਲਈ। ਨਹੀਂ ਵੀ ਚੌਧਰੀ ਨੂੰ ਇਹ ਦੁਸ਼ਮਣੀ ਪਾਲਣੀ ਪੈਣੀ ਹੈ। ਸ਼ਹਿਜ਼ਾਦਿਓ ਵੇਖਿਓ ਚੌਧਰੀ ਜਾਂਦਾ, ਤੁਸੀਂ ਨਾ ਰਾਜ਼ੀ ਕਰਨ ਦਾ ਬੰਦੋਬਸਤ ਕਰ ਦੋ। ਠੀਕ ਹੈ, ਜਿਵੇਂ ਪਬਲਿਕ ਨੂੰ ਤਿਆਰੀ ਕਰਨੀ। ਸਹੀ ਹੈ, ਇਹ ਕਬਜ਼ਾ ਲੈ ਕੇ ਹੁਣੇ ਹੀ ਆਏਗਾ। ਜਲਦੀ ਬੁਲਾਓ, ਨਹੀਂ ਤੇ ਮੈਨੂੰ ਆਪ ਹੀ ਕੁਝ ਕਰਨਾ ਪੈਣਾ ਫੇਰ। ਆਪ ਤੂੰ ਕੁਝ ਨਾ ਕਰੀ, ਤੈਨੂੰ ਮੈਂ ਦੱਸਾਂ ਜਿਹੜਾ ਤਰੀਕਾ ਆਉਂਦਾ ਹੀ, ਪਹਿਲੇ ਸਾਨੂੰ ਮਫਰੂਰਾਂ ਨੂੰ ਰਾਜ਼ੀ ਕਰ ਲੈਣਾ ਹੀ, ਫਿਰ ਉਹ ਜੀ ਜਾ ਕੇ ਉਹਦਾ ਕੰਨ ਟੁੱਟਿਆਂ ਨੂੰ ਕਰ ਲੈ। ਉਹ ਜੀ ਚੌਧਰੀ ਮਰ ਗਏ ਅਜੇ, ਪਰ ਆਵਾਜ਼ ਨਹੀਂ ਆ ਰਹੀ। ਆਵਾਜ਼ ਨਹੀਂ ਆਉਂਦੇ ਨੇ, ਆਵਾਜ਼ ਨਹੀਂ ਆਉਂਦੀ, ਪਹਿਲੇ ਮੂੰਹ 'ਚ ਟਾਕ ਹੀ ਦਿੰਦੇ ਜਿਵੇਂ ਫਰਸ਼ ਹੋਣ ਲੱਗੇ ਮੂੰਹ 'ਚ ਕੱਪੜਾ। ਉਹ ਬਗੈਰ ਤਾਂ ਤੁਸੀਂ ਚਪੇੜਾ ਮਾਰੋ, ਤੁਸੀਂ ਤੇ ਗੈਰਤ ਮਾਰਨ ਲੱਗ ਪਏ ਹੋ। ਕੀ ਹੈ? ਉਹ ਇੱਕ ਬਦਮਾਸ਼ ਮੈਨੂੰ ਕਹਿੰਦਾ ਚੌਰੀ ਨੀਵਾ ਹੋ। ਮੈਂ ਕਿਹਾ ਖਰੇ ਨੇ ਕੰਧ ਟੱਪਣੀ ਹੈ, ਮੈਂ ਨੀਵਾ ਹੋਇਆ, ਫਿਰ ਯਾਦ ਨਹੀਂ ਕਬ ਤਲਕ ਸ਼ਮਾ ਜਲੀ। ਬਸ ਮੈਂ ਆਪਣੀ ਪਿਸਤੀ ਬਰਦਾਸ਼ਤ ਕਰ ਸਕਦਾ ਸੀ, ਮੇਰੇ ਪਿਓਵਾ ਵਰਗੇ ਚੌਧਰੀ ਨੂੰ ਉਹਨਾਂ ਨੇ ਕਿਹਾ ਮੈਂ ਅੱਜ ਵੇਖ ਸੁਣ ਕੇ ਇਹਨੂੰ ਹਾਲ ਪੈ ਗਿਆ। ਨਹੀਂ ਆ ਕਹਿੰਦਾ ਮੈਂ ਨਾਚਣ ਨਾ ਵੰਦਾ ਹੁੰਦਾ।
ਮੋਬਾਈਲ ਕੱਢ ਕੇ ਸਾਰੇ ਮੇਰੇ ਬਰਾ ਵੀਡੀਓ ਬਣਾਉਣ ਲੱਗ ਪਏ। ਹਾਂ ਉਹਨਾਂ ਤੋਂ ਮਹਿੰਗੇ ਮੋਬਾਈਲ ਉਹ ਵੀਡੀਓ ਬਣਾਉਣ ਦੇ ਤੇ ਇਹ ਤੇਤੀ ਦਾ ਸਟੈਪ ਬਣਾਉਣ ਦੇ ਤੇ ਤੇਤੀ ਦਾ ਤੇ ਛੇਤੀ ਫੋਨ ਨਹੀਂ ਆਉਂਦਾ ਮੂਵੀ ਖੱਟਾ ਬਣਨੀ ਫਿਰ ਤੇਤੀ ਦਾ ਤੋਂ ਬਾਅਦ ਆਇਆ ਛੇਤੀ ਬਸ ਤੇਰੀ ਗੱਲ ਸੁਣ ਹਾਂ ਤੇਰੇ ਕੋਲ ਤੇ ਕੰਮ ਹੋਣਾ ਨਹੀਂ ਸੀ ਹੁਣ ਮੇਰਾ ਕੱਲ ਬਣਾ ਤੇ ਦੋ ਚਾਰ ਬੰਦੇ ਗੰਡੇ ਪੜਨ ਜਿਹੜਾ ਮੇਰੇ ਘਰ ਦਾ ਕੰਮ ਉਹ ਤੁਹਾਡਾ ਕੰਮ ਤੇ ਕਈਆਂ ਨੇ ਕਰ ਦੇਣਾ ਕੀ ਮਤਲਬ ਸਾਡੇ ਵਰਗੇ ਨੂੰ ਪਾਣੀ ਦਾ ਗਲਾਸ ਨਹੀਂ ਪੁੱਛਦੇ ਤੇ ਕੁੜੀ ਖੜੀ ਹੋਵੇ ਚਾਹ ਪੀ ਲੋ ਬੋਤਲ ਰੋਟੀ ਆਪਣੀ ਰੋਟੀ ਵੀ ਦੇ ਦੇਣੀ ਤੇ ਸਾਡੇ ਵਰਗੇ ਗੋਲ ਗੱਪੇ ਵਾਲੇ ਕੋਈ ਖੜਾ ਹੋਵੇ ਉਹ ਕਹਿੰਦੇ ਨਾ ਅੱਗੇ ਨਿਕਲਣਾ ਮੈਂ ਤੇਰੇ ਤੇ ਖੱਟਾ ਪਾ ਦੇਣੀ ਨਿਕਲ ਜਾ ਅੱਗੇ ਨਿਕਲ ਜਾ ਆ ਤੂੰ ਸ਼ਹਿਜ਼ਾਦਾ ਭਰਾ यार तेरी वाकफ है
ये लग रहा है आज लाख गीत ले जा यार तेरी मेहरबानी। भाई मुझे लग रहा है सलमान जी को लगन भगा आ गया। कौन है कौन है सलमा खुदा के? अब तो आ जा के तुझे याद किया है मैंने, अब तो आ जा। आगे सलमा सलमा खुशबू आज तो सर पे ही लगन दे। सलमा सलमा ये देख मैं तेरे वास्ते गिफ्ट लेके आया हूँ सलमा, बड़ी दूर से गिफ्ट लेके आया हूँ सलमा। मैं आपको दूंगा गिफ्ट। नहीं नहीं सलमा मैं खोलूंगा। मैं अपने लिए तुझे क्या बताऊं, ऐसा गिफ्ट लेके आया हूं कि तू खुश हो जाए। मैं तो परफ्यूम लेके आया था, ये 8 नंबर का परफ्यूम बन गया। सलमा ये दुकानदार ने मेरे साथ धोखा किया है, एक अंधे आदमी के साथ धोखा किया है। दुकानदार ने नहीं, तेरे दोस्त ने धोखा किया है। मैं इन बगैरतों को जिंदा नहीं छोड़ूंगा। सिर फोड़ दूंगा बगैर तो, सिर फोड़ दूंगा। साला कभी कभी ठीक भी हो जाता है। अरे चल जा चिंता ही, एक उठा जा। वो मैं मर गया। वो अब बाथरूम से बैठा डांग लेके सीधा ही आ गया। छिलतरा ना चुक दियो बगैर तो, यह नहर कोई होवे। वाजी वाह, आज तो चौंसा आम भी लगन दे हो। ਉਹ ਵੀ ਲੰਗੜਾ ਅੰਬ ਲੱਗਣ ਡਿਆ ਨਾ। ਮੈਂ ਕਿਹਾ ਚੋਸਾ ਅੰਬ। ਹਾਂਜੀ ਤੇ ਫੇ ਚੂਸੋ। ਅਸੀਂ ਪੈਂਦੇ ਬੰਦੇ ਆ, ਚੂਪੀ ਦੇ ਵੀ ਕੱਟ ਕੇ ਖਾਈਦੇ ਨੇ ਕਿ ਨਹੀਂ? ਕਿੰਨੇ ਫਸਦ ਵੀ ਜ਼ਰੂਰ ਤੋਂ ਆਪਣੇ ਮੱਥੇ ਲਾਏ ਨੇ। ਇਹ ਵੀ ਚਲਾਨੀ ਉਹ ਬੋਲਦੀ ਨਹੀਂ। ਤੁਸੀਂ ਚੈੱਕ ਕਰਕੇ ਵੇਖ ਲਓ ਜਨਾਨੀ ਹੈ। ਉਹ ਚੇਨਾ ਨੇ ਵੀ ਮਾਲ ਖੱਲਿਆ ਨਾ। ਐਵੇਂ ਜਨਾਨੀ ਹੈ ਐਵੇਂ। ਓਏ ਹੋਏ ਹੋਏ ਇਹ ਬਾਕੀ ਹਾਂ ਵੇਖੋ ਕਿੱਡਾ ਸੋਨਾ ਪੀਸ ਕਸ ਤੁਹਾਡੇ ਵਰਗੇ ਬੰਦੇ ਨੇ, ਔਰਤ ਨੇ ਸ਼ਾਦੀ ਕੀਤੀ ਹੋਵੇ ਮੇਰੇ ਬੰਦੇ ਨੇ, ਖਾਬ ਹੀ ਨਹੀਂ ਹੁੰਦੇ। ਖਾਬ ਹੁਣ ਤੇ ਚੰਗੇ ਹੁੰਦੇ ਨੇ। ਟਰਮ ਟਰਮ ਵਾਹ ਜੀ ਵਾਹ, ਚੰਨਣ ਚ ਘੁੰਮਣ ਦੇ ਆ, ਸੇਬ ਖਾਣ ਦੇ ਆ, ਠੰਡੀਆਂ ਹਵਾਵਾਂ। ਟਰਮ ਅੱਖ ਖੁੱਲ ਗਈ। ਇਹੋ ਜਿਹਾ ਬੰਦਾ ਰੱਖਿਆ ਹੋਵੇ ਨਾ ਬੁੱਢੀ, ਇਹੋ ਜਿਹੀ ਜਨਾਨੀ ਹੋਵੇ ਕਿ ਸਿਰ ਪਹਿਲੇ ਤੇ ਨੀਂਦਰ ਹੀ ਨਹੀਂ ਹੁੰਦੀ। ਜੇ ਨੀਂਦਰ ਆ ਵੀ ਜਾਵੇ ਖਾਬ ਹੀ ਪੁੱਠੇ ਹੁੰਦੇ। ਤੇਤੀ ਬੰਦੇ ਮਰ ਗਏ, ਬੱਚਾ ਕੋਠੇ ਤੋਂ ਡਿੱਗ ਕੇ ਮਰ ਗਿਆ, ਮੀਟਰ ਕੱਟਿਆ ਗਿਆ। ਉਹ ਬੇੜਾ ਕਰ ਜਾਵੇ ਤੇਰਾ ਇੱਥੇ ਕੀ ਕੰਮ? ਆਰਾਮ ਨਾਲ ਰਹਿ ਵੇ, ਮੈਂ ਤੈਨੂੰ ਦੱਸਿਆ। ਭੁੱਖ ਤਾਂ ਨਹੀਂ ਲੱਗੀ? ਲੱਗੀ ਏ। ਕੀ ਖਾਓਗੇ? ਪੀਜ਼ਾ। ਹੁਣੇ ਲੈ ਆਉਣੇ KFC ਤੋਂ, ਇਹ ਮਹਿੰਗਾ ਭਲਾ। ਪੀਜ਼ਾ ਹੱਟ ਤੂੰ। ਮੈਂ ਕਦੀ ਖਾਦਾ ਨਹੀਂ ਨਾ। ਚੱਲ ਪੀਜ਼ਾ ਹੱਟ। ਤੇ ਮੇਰੇ ਲਈ ਮੂਲੀਆਂ ਦਾ ਪਰੌਂਠਾ ਖਾ ਕੇ ਪੂਰੀ ਰਾਤ ਵਖਤ ਪਾ। ਮੇਰੇ ਕਸਤੀ ਹੁੰਦੀ ਆਈਸਕ੍ਰੀਮ ਖਾਣੀ। ਹਾਂਜੀ ਪਿਸਤਾ ਕੇ ਟੁੱਟੀ ਫੁੱਟੀ ਟੁੱਟੀ ਫਰੂਟੀ ਤੇ ਮੇਰੇ ਲਈ ਪੀਲੇ ਵਾਲਾ ਗੋਲਾ ਰੰਗ ਪਾਉ ਚੂਸੋ। ਨੀ ਗੋਲਾ ਖਾ ਕੇ ਪੀਲੇ ਇਹਨੂੰ ਦੇ ਰਹੀ। ਅੱਛਾ ਵਿੱਚੋਂ ਕਾਰੀਗਰੀ ਇਹ ਸੈਲ ਕਰਨੀ? ਹਾਂਜੀ 2D ਗੱਡੀ ਲੈ ਆਵਾਂ, ਕਾਲੇ ਰੰਗ ਦੀ। ਕਾਲੇ ਰੰਗ ਦੀ? ਹਾਂ ਤੇ ਮੇਰੇ ਲਈ ਕੁੱਕੜੀਆਂ ਵਾਲੀ ਟਰਾਲੀ। ਚੱਲ ਬੇਟਾ ਖਾ ਹਨਾ ਰੰਗ ਇਹਦਾ ਕੋਪ ਤੇ ਵੇਖ ਨਾ ਕਿੱਡੀ ਸੋਹਣੀ। ਹਾਏ ਹਾਏ ਸ਼ਰਾਬ ਦੀ ਬੋਤਲ ਹੀ ਲੱਗਣ ਨਹੀਂ, ਸਾੜੀ ਪਾਇਆ ਕਰ ਸੋਹਣੀ ਲੱਗੇਗੀ। ਅੱਛਾ ਬਲਾਊਜ਼ ਐਨ ਜਿਆ ਤੇ ਮੈਂ ਧੋਤੀ ਸਲੂਕਾ। ਮੈਂ ਕਿਹਾ ਤੂੰ ਕਿਸੇ ਕਿਸੇ ਲੋਕਾਂ ਨੂੰ ਮੂੰਹ ਲਾਇਆ? ਮੈਂ ਤੇ ਨਹੀਂ ਮੂੰਹ ਲਾਇਆ। ਤੂੰ ਇਹਨਾਂ ਨੂੰ ਜਪੈਰ ਕਿਉਂ ਨਹੀਂ ਮਾਰੀ? ਮੈਂ ਇਸ ਤਰ੍ਹਾਂ ਨਹੀਂ ਕਰ ਸਕਦੀ। ਮੈਨੂੰ ਲੱਗਦਾ ਤੂੰ ਇਹਨਾਂ ਨਾਲ ਪਿਆਰ ਕਰ ਬੈਠੀ ਹੈ। ਪਿਆਰ ਤੇ ਮੈਂ ਹਾਂ ਪਿਆਰ ਨਹੀਂ ਹਮਦਰਦੀ ਕਰਨੀ ਆ। ਹਮਦਰਦੀ ਹਮਦਰਦੀ ਕੋਈ ਨਹੀਂ, ਇਹਨੂੰ ਪਿਆਰ ਹੀ ਕਹਿੰਦੇ ਨੇ। ਨਾਲੇ ਮੇਰੀ ਗੱਲ ਸੁਣ, ਸਿਆਣੇ ਕਹਿੰਦੇ ਨੇ ਗੂੰਗੇ ਦੀ ਉਂਗਲ ਤੇ ਅੰਨੇ ਦੇ ਜੱਫੇ ਕੋਲੋਂ ਬਚਣਾ ਚਾਹੀਦਾ ਹੈ। ਤੇ ਤੂੰ ਕਿਹਦੇ ਕੋਲ ਬੱਚੀ ਹੈ? ਮੈਨੂੰ ਲੱਗਦਾ ਤੇਰੀ ਪੂਰਾ ਪਾਗਲ ਹੋ ਗਈ। ਮੈਨੂੰ ਵੀ ਨਾਲ ਪਾਗਲ। ਚਾਚਾ ਜੀ ਜੀ ਪੁੱਤਰ ਪੁਲਿਸ ਤੇ ਨਹੀਂ ਨਾ ਆਈ, ਪੁੱਤਰ ਪੁਲਿਸ ਆਈ ਸੀ। ਮੈਂ ਕਹਿੰਦਾ ਹੁਣ ਆ ਵੀ ਜਾਏ ਤੇ ਕੋਈ ਫਾਇਦਾ ਨਹੀਂ, ਮੈਂ ਇੰਨਾ ਕੁ ਨੇਕ ਹੋ ਚੁੱਕਾ। ਅੱਛਾ ਜੀ ਮੈਂ ਹੁਣ ਹਰ ਕੰਮ ਨੇਕੀ ਦੇ ਕਰਨਾ, ਨੇਕੀਆਂ ਸ਼ੁਰੂ ਕਰ ਦਿੱਤੀਆਂ। ਮਸਲਨ ਪੁੱਤਰ ਕੀ ਨੇਕੀ ਕੀਤੀ? ਇਹ ਨਾਲ ਦੇ ਮਹੱਲੇ 'ਚ ਬੇਵਾ ਹੋਈ ਹੈ। ਅੱਛਾ ਨੇਕੀ ਕਰ ਰਹਾ ਹੈ? ਉਹ ਕੀ ਨੇਕੀ ਕਰਤੀ ਹੋ? 250 ਦੀ ਗਲੀ 'ਚ ਵੰਡਿਆ, 250 ਨੂੰ ਦਿੱਤਾ। ਮੈਂ ਕਿਹਾ ਕੁਛ ਖਾਇਆ ਪੀਆ ਕਰ, ਅਯਾਸ਼ੀ ਕਰ। ਉਹ 250 ਰੁਪਈਆ ਬੇਵਾ ਨੂੰ ਦੇ ਆਇਆ? ਉਹ ਮੇਰੇ ਕੋਲ ਤਾਂ 135 ਲੈਂਦੀ ਸੀ, ਮੇਰਾ ਵੀ ਨੇਕ ਵਧਾ ਦਿੱਤਾ ਹੀ।
ਪੁੱਛਣਾ ਮੈਂ ਬਾਰਲ ਮੈਂ ਤੇ ਹੁਣ ਹਰ ਕੰਮ ਨੇਕੀ ਦਾ ਕਰਾਂਗਾ ਬਸ ਦੁਨੀਆ ਨਹੀਂ ਨੇਕ ਰਹਿਣ ਦਿੰਦੀ ਬਾਈ ਸਿਹਤਮੰਦ ਨਹੀਂ
ਤੇ ਮੈਂ ਹੀ ਚਾ ਠੀਕ ਹੈ ਤੇਰੇ ਲਈ ਚੂਰੀ ਲੈ ਕੇ ਆਈ ਆ ਮੈਨੂੰ ਮੁਰਨੀ ਬਚਾਉਣੀ ਕੋਈ ਨਹੀਂ ਹੁੰਦੀ ਜਿਹੜਾ ਬਚਾਏਗਾ ਮੈਂ ਉਹਦੇ ਨਾਲ ਵਿਆਹ ਕਰਾਂਗੀ ਬਚਾਉਂ ਆ ਆ ਗਏ ਹਾਜੀ ਹਾਜੀ ਸਾਹਿਬ ਆਏ ਯਾ ਤੁਹਾਨੂੰ ਕਿਸ ਨਾਲ ਪਤਾ ਹੈ ਮੈਂ ਸ਼ਰੀਫ ਹੋ ਗਿਆ ਕੀ ਗੱਲ ਨੇ ਕੁੜੀ ਤੇ ਦੇਖ ਓਏ ਮੰਜਲੀ ਮੈਂ ਬੜੀ ਵਜਾਉਂਦਾ ਹੁੰਦਾ ਸੀ ਪਰ ਮੈਂ ਹੁਣ ਸ਼ਰੀਫ ਹੋ ਗਿਆ ਸ਼ਰੀਫ ਹੋ ਗਿਆ ਜਿਹੜਾ ਮੰਜਲੀ ਵਜਾਏਗਾ ਮੈਂ ਉਹਦੇ ਨਾਲ ਵਿਆਹ ਕਰਾਂਗੀ ਲਾਲਾ ਟੋਪੀ ਕਹਿ ਬਾੜਿਆ ਵਾਹ ਜੀ ਵਾਹ ਬੱਤੀ ਮੋੜਦੀ ਫੁੱਲ ਸਾਰੀ ਸਾਰਾ ਹੀ ਹੁੰਦਾ
वो फौत नहीं हो गए थे? नहीं नहीं जी उंदा है हुन मरना सो। अच्छा वाह वाह मामू रमजान एक मिनट सब्र कर जा, उसका तारफ मैं करवाता हूँ बच्ची का। अच्छा तू करवाता है आजकल? हाँ ये मुद्दा है। अच्छा अच्छा बाहर थड़े थे मैं बैठा था, मेनू कहंदी निकू मेनू घर चाहिदा किराए ते। तू अभी निकू है, 45 साल की तेरी उम्र होगी अभी तू निकू है। शुक्र है मैं बच्चा है, अभी तू निकू है। बगैर तेरा निशाना कितना पक्का है। अच्छा बगैर बगैर थे ये लड़की ने लाल सूट बड़ा अच्छा पहन रखा, काला पाया है काला। अच्छा उंज लाल हुई है आपका नाम क्या है जी? मैं पीछे वहाँ थोड़े। वाह वाह पीछे क्या नाम है आपका? और मेरा ना मीना। ओ मीना मीनाकारी। ओ कार मीना मीनाकारी। अच्छा मीनाकारी नहीं मर जाने है सिर्फ मीना। मीनाकारी मीनाकारी नकद के उधारी। मीनाकारी और बच्ची का नाम मीना ते है मेरे कोल खलोता बड़ा कमीना है। वाह वाह जी ये शाह फैसल दा मुंडा है जी देखो साले तेरे मुंह ते एक मारा। हां जी अच्छा गल सुनो दो ड्रामे शुरू कर दिए। हां जी मैंने एक कमरा दे उधार दे दियो। उधार लो ये बुन्नी दाल है उधार दे दो प्लीज। आपको कमरा मिल जाएगा जी। हाँ आप ये आप देख ले गुलजार भी है जानी भी है हमारे एक लीडर भी है। सामान कितना है तेरे को? हाँ सामान आए कमरे दे विच मैं कहता कांदा साहब की तेरे को थोड़ा नजदीक कर बैठो। मंजी है? हाँ बिल्कुल है मंजी है। डांग तेरे को है? वाह वाह बड़ा अच्छा मंजी दे भी डांग फेरना बड़ी बड़ी है। अंगूर ते जड़े अंब ने या गंडेरियां चूप लेने? ना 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 ओ तू चुपना में ए नसीबा क्यों चुपदी तैनु मैं आप चुपाउना खड़ा हूं जरा हसी जन। हां एक्सक्यूज मी ए गल सुनो गल सुनो। हां ए तुसी की लाल लेके फिर रहे हो? ए लोटे नु आप बटन ना पता लोटो आप पहुंचदा मंजिल मकसूद ते। क्या बकवास कर रहा है क्या बकवास कर रहा है? असल च एक बार ये लोटे च किसी ने मिर्चा पाती है। ओहो उस तो बाद ने लोटा कोल ही रखा। मुल्तान में 5 मिनट में पहुंचा। बैठावे बच्ची करनी जे चावल करने जे पहले इस बच्ची का जरा मरना निकाल दे। बैठो बैठो तशरीफ रखो। एक्सक्यूज मी बैठो तशरीफ रखो। असल में इधर बैठ सज्जे हाथ। अच्छा चलो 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 सारे ही बैठो। इतना भी अंधा नहीं हूँ मैं क्या सारे ही बैठो काड़े ला आखिरी टाइम। हाँ जी हाँ जी सालम टांगा होगा चलो चला ले भाई। आपस कभी खीर खाती है? किस कलर की होती है? चिट्टे रंग दी। चिट्टा कलर किस कलर का होता है? बंगले रंग दा। बगला किस कलर का होता है? हाथ कर बड़ा बिगा बगला है भाई। तू खाना है के सिर च मारना है? हाँ जी आप स्कूल में मीना। हाँ मीना आप खैर कितने बहन भाई हो? दो। आपकी शादी होगी? नहीं। आप ऐसे करो मेरे से शादी अब कर लो कब्जा भावे 2 साल बाद दे देना। सालिया ओदो भावे नहीं आवी खड़ियां हो जान। अच्छा मैं सिर्फ ते कमरा लेने ही ताने शादी करनी ते कमरा दे देंगे शादी होई भी नहीं। नहीं ऐने किधर है की मर जाए ऐने कदी बैटरी लो होई होवे किसी तो चार्जर मंग के लाया होवे। नहीं बिल्कुल नहीं। अच्छा शादी का सही नाम भला की होना चाहिए? घरेलू एंजॉयमेंट। तेरी हर बात पूरी हो रही है ना कोई परचा ना कोई गल सक्का प्यो कह रहा होंदा है आज बशीर दे कमरे च कोई ना जावे। ओने उथे सिल्मे सितारे दा काम शुरू कीता है ते ओदे कोई ना जावे। मीना जी तौबा आप ये सामने वाले कमरे में जाए ओदे आ जा एक मिनट पर उथे चलो बंदा भी वाकिफ है अपना आ जाओ इथे आ जाओ हां इनके घर भी लेके जा। अच्छा गल सुनो की मेनू कमरा दे रहे हो कि नहीं दे रहे? तुहानू असीं कमरा भी दे रहे हैं मंजी भी दे रहे हैं बिस्तरा भी दे रहे हैं तुसीं कदों लेट रहे हो? असीं ये पूछ रहे हैं। देखो मेरी बात सुनो मीना जी अभी हमारे सदर साहब कहीं बाहर गए हैं कैसे आएंगे ना हम आपको कमरा दिलवा देंगे आप जरा 15 मिनट बाद तशरीफ लेके आना। ताडे सदर? हां जी हमारा सदर लीडर है साडा गरीबों दा लीडर। गरीबों दा लीडर मसलन कौन? यानी कि वो साडा है एक लीडर है वो सानू हर सहूलत देंदा है। हां हां जी घर भी उन्होंने लेके दित्ते हैं हर सहूलत। ए अन्ना है ना? ए अन्ना है वे मर जाने अन्नी का तो पाना पे। ओ बच्ची वो मूड बन रहा था जरा लीडर राती मैं सुत्ता मेरे नाल अन्नी पाती। आप थोड़ी देर में आ जाना
ठीक है ना? अच्छा कमरा दसो कि कमरा आपको बता देंगे हमारा सदर आ जाए उससे आपकी डीलिंग करवाएंगे जरा। चलो ठीक है भी आ रहे हो ना? मैं भी आ रहा हूँ, अभी आ रहा हूँ आपके पीछे पीछे। अभी निकू किस काम आया भाई? बच्चियां इनियां आंदियां जिवें हवा च छापर नहीं आंदे। जितू मर्जी निकल। निकू मामू मां ने चावल भेजे थे आपके लिए। इधर मुझे दे दे, ये इनको बगैर बगैर तो दोनों का गुलजार को चले। चलो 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 तो चलो निकलो। मजाक बना लिया इन बगैर तो ने। हां जी या अल्लाह मामू। हां गुलजार चला गया। मेहरबानी मेहरबानी। हां जी ए तेरा भनवैया है आख जानी भी टर गए। क्या है मामू? ओ जानी चला गया गुलजार हैगा। क्या भेज उसको भी। दोवें चले गए रे पैसे दे। पैसे कल ले लवी आज थोड़े ने। ठीक है मामू। हां दोवें चले गए रे। शुक्र है तू भी चला जा मुझे बिरयानी खाने दे। तेरी मां ने बड़ी स्टाइलिश बिरयानी भेजी है मेरे वास्ते। मां ने कहा था प्लेट लेके आना। यार प्लेट में खा जाऊंगा घने दिन हो गए। मां प्लेट धो के तेरी वालदों को दे आऊंगा। घने दिनों से तेरी मां का मैंने दीदार नहीं करा। जा जल्दी जा। ठीक है मां मैं भी जा रहा हूं। वो भी चले गए ने। बिस्मिल्लाहिर्रहमान रहीम। आज अकेला ही खाऊंगा बिरयानी क्योंकि बिरयानी का सवाल। या मैंने बचपन में बिरयानी खाई थी या बिरयानी। इसकी माँ को पता कि मेरी जायका क्या। लो जी अकेला ही बिरयानी खाऊंगा। मुझे लग रहा कोई यहाँ है। शुक्र को बिस्मिल्लाहिर्रहमानिर्रहीम अकेला ही खाऊंगा। कोई है यहाँ? कोई भी नहीं है। शुक्र है अकेला ही खाऊंगा बिरयानी। प्लेट हल्की क्यों हो रही है? ये उल्टी पकड़नी है। कुत्ते के बच्चे कान भर दिया। नक दी लाना थी उनके कान ने चालू पा गए हैं। उधर भर दे उधर भर बगैर तो ले जा भाई प्लेट। जा दौड़ जा यहां से। मामू मैंने प्लेट कैच कर ली। भाग जाए यहाँ से। प्लेट के बच्चे से मुझे पता था कि यहाँ गुलजार और चाटी है। मुझे बिरयानी तूने पकड़ाई क्यों थी? जा रहा हूँ। जा तो भाग जाए यहाँ से। जा रहा हूँ। मैं इन बगैरतों को तो जिंदा नहीं छोड़ूंगा। आज मेरे हाथ से छोड़ दूंगी। आजो आजो आजो। लगी लगी लगी। जी मुझे लग रहा है कि मेरी शताब्दी आ गई। सलमा आ गई। सलमा तेरे प्यार के पीछे मेरा क्या हाल हो गया? तुझे क्या बताऊं मैं? जिवें मैं कुआन रुआया है उंज मैं वांगू पल पल रोसे। एक बारी रोके थक बासे वल दिल डुकसिया तू वल रोसे। कोई दुखड़े आने वंडे सिया ना तू ला कंधिया को गल रोसे। बस फर्क में याद दहे शाकिर मैं अज रोना तू कल रोस। बाबा बाबा जी जी मेहरबानी। और मेरा चेजा तू नहीं ले रहा? हाँ 300 बूढ़ी लाउनी है। हाँ जी गुलूकार। वाह गुलूकार है बड़ा वड्डा। वाह वाह गाने बड़े अच्छे गाउंदा गुलूकार। और भी हुंदे साडे पिंडां च भी बड़े गुलूकार हुंदे ने। कैसे? ओ ऐसे गुलूकार ने गाना भी गाउंदे ने विच गल्लां भी करदे ने। वो किस तरह? सब तो पहले हुण हा शाला जीवे वे बेलिया जी ओए आ जड़ा ढोलक ते बैठा है कोई आम बंदा नहीं इनू मैं बहन दित्ती हुई है। शुक्र एदा बच्चा जेड़ा है ओ हस्पताल है इनू सुनी नहीं रखना इनका ध्यान भी रखना है। वाह वाह हुंदे सजन गुलाब दे फुल दी मान दे शला ओ डर यार ना अबे जा छोरा गट्टा ना उड़ाए। अरे वाह वाह ये वाह बंदे बैठे ना जानवर ने हुंदे सजन गुलाब दे फुल दी इत्ते साइकिल ना खरारी च वी जांदा ही दोए अगे मेरे ते पाए नहीं जी।
ना कर सदरां दा खून सजन हुण प्यार दा रख मजबून सजन खाड़ा छड़ दे डूंगियां सोचां दा एवें बनना अफलातून सजन तुसी आशक हो लम्मियां नोटां दे साडे हथ दे विच परचून सजन पानी विच गलावा की क्या पानी विच गलावा शेर सुना साइंसदान ना बन पानी चक लावा पानी विच गलावा तू मेरी कुल्फी है तक कितू कितू चक पावा कोई गाना कह गया कुल्फी मुक गई है बस तीला रह गया है चूहा फिरदा गिलासा ते ए आज पलीत करके जासी चूहा फिरदा गिलासा ते कुछ ने टिकट लिया कुछ आ गए ने पासा ते सारे ने टिकट लिया मुक्की मारन गए तेरिया नासा ते वाह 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 बाकी फायदा तेरे हासन ते आ जाओ जी लिसान शुदा कंजर आ गया आ जाओ शेरो शायरी हो रही है कुछ ते पर्देदारी रख भावे प्यार बाजारी रख टेलीफोन ते तू करना नहीं है मैं मिस कॉल ही मारी रख सजना दे बूए के गंद रांदा वाह सजना दे बूए के गंद रांदा मिस कॉल तेनू गट्टा मारा तेरा फोन ही बंद रांदा बच्चियां दा गल्ला है फोन भावे बांधे मेरा पीटीसीएल ते खुला है वाह वाह ऐ जी असल शेर की सियाणियां ने कहा है ਲੱਖਾਂ ਆਸ਼ਕਾਂ ਨੇ ਇਸ ਦੁਨੀਆ ਉੱਤੇ ਇਸ਼ਕ ਨੂੰ ਬਦਨਾਮ ਕੀਤਾ ਵਾਹ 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 ਚਾਚਾ ਸਾਰੇ ਸਿਆਣੇ ਤੈਨੂੰ ਹੀ ਕਹਿ ਜਾਂਦੇ ਨੇ ਕੁੱਤਾ ਓਏ ਇਹ ਸਿਆਣੇ ਸਿਆਣਿਆਂ ਦੀ ਮੰਨੀ ਦੀ ਵੀ ਨਹੀਂ ਸਿਆਣੇ ਕਹਿੰਦੇ ਨੇ ਕੁੱਤਾ ਪਵੇ ਬਹਿ ਜਾਣਾ ਚਾਹੀਦਾ ਮੇਰੇ ਪਿਓ ਨੂੰ ਕੁੱਤਾ ਪਿਆ ਉਹ ਬੈਠਾ ਉਹ ਕੰਨ ਹੀ ਲੈ ਗਿਆ ਸਿਆਣੇ ਦੀ ਮੰਨੀ ਬੱਚਿਆਂ ਨੇ ਕਿਹਾ ਹੈ ਅੱਛਾ ਲੱਖਾਂ ਆਸ਼ਕਾਂ ਨੇ ਬੱਚਿਆਂ ਦੀ ਗੱਲ ਤੇ ਅਮਲ ਨਹੀਂ ਕਰੀਦਾ ਸਿਆਣਿਆਂ ਦੀ ਗੱਲ ਸਹੀ ਤੇਰੇ ਅੱਬੇ ਨੇ ਕਿਹਾ ਹੈ ਮੇਰਾ ਅੱਬਾ ਤੁਹਾਡੇ ਵਾਲੀ ਆ ਕੇ ਕਹਿੰਦਾ ਮੈਨੂੰ ਸਾਰੀ ਜ਼ਿੰਦਗੀ ਕੁਛ ਨਹੀਂ ਕਿਹਾ ਲੈ ਵੀ ਤੇਰੇ ਅੱਬਿਆਂ ਨੇ ਕਿਹਾ ਹੈ ਹੁਣ ਠੀਕ ਹੈ ਕਿ ਲੱਖਾਂ ਆਸ਼ਕਾਂ ਨੇ ਇਸ ਦੁਨੀਆ ਉੱਤੇ ਇਸ਼ਕ ਨੂੰ ਬਦਨਾਮ ਕੀਤਾ ਸੋਨੀ ਨੇ ਮੈਂ ਵਾਲ ਅੱਗੇ ਆਪਣਾ ਆਪ ਨਿਲਾਮ ਕੀਤਾ ਤੇਰੇ ਇਸ਼ਕ ਦਾ ਕੀ ਬਣੇਗਾ ਸਾਗਰ ਸੰਗ ਦਿਲਾਂ ਦੇ ਵਿੱਚ ਕਿਆਮ ਕੀਤਾ ਓ ਚੰਗਾ ਰਹਿ ਗਿਆ ਮਿਰਜ਼ਾ ਜੱਟ ਯਾਰੋ ਜਿਨੇ ਯਕਦਮ ਕੰਮ ਤਮਾਮ ਕੀਤਾ ਅਦਬੀ ਵੇਖੋ ਕਿੱਦਾਂ ਗਿਓ ਯਾਰ ਦਿਓ 5 5 ਰੁਪਏ ਦੇ ਉਹਦੀ ਭੈਣ ਦੌੜ ਕੇ ਇਸ ਪਿੱਛੇ ਜਾਣਾ ਯਾਰ ਤੇ ਓਏ ਆਪਣੇ ਲੋਕ ਨੂੰ ਛੇੜ ਚੜਾ ਇੱਕ ਮਿੰਟ ਮੈਂ ਕਿ ਤੂੰ ਵੀ ਉੱਠਾ ਜਿਹੜਾ ਵੱਡਾ ਆਪਰੇਸ਼ਨ ਹੋਇਆ ਨਹੀਂ ਸਾਡਾ ਵੱਡਾ ਨਹੀਂ ਹੋਇਆ ਦੋ ਛੋਟੇ ਛੋਟੇ ਕਰਾਏ ਨੇ ਐਸਕਿਊਜ਼ ਮੀ ਮੈਂ ਤੁਹਾਡੀਆਂ ਔਰਤਾਂ ਨੂੰ ਮੁਹੱਬਤ ਨਹੀਂ ਕਰਦਾ ਤੁਹਾਡੀਆਂ ਬੇਵਫਾਈਆਂ ਤੇ ਸ਼ੇਰ ਕਹਿੰਦਾ ਇਹ ਤੁਹਾਡੀ ਮੁਹੱਬਤਾਂ ਦੇ ਕਹਿੰਦੇ ਮੈਂ ਨਹੀਂ ਕਹਿੰਦਾ ਤੂੰ ਮੁਹੱਬਤ ਨਹੀਂ ਕਰਦਾ ਤੁਸੀਂ ਔਰਤਾਂ ਡਰਾਮੇ ਯਾਰ ਮੈਨੂੰ ਕੀ ਕਹਿ ਰਿਹਾ ਸਰ ਲਓ ਜੀ ਇਹ ਬੇਵਫਾ ਕੁੜੀਆਂ ਦੇ ਵਿੱਚ ਇਹ ਲਿਖਿਆ ਹੈ ਹਾਂਜੀ ਕੀ ਲਿਖਿਆ ਹੈ ਮਾਰ ਗਈ ਜੁਦਾਈ ਸਾਨੂੰ ਯਾਰਾਂ ਨੇ ਮੈਂ ਤੇਰੇ ਮਾਰ ਵਾ ਮਾਰ ਵਾ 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 ਮਾਰ ਗਈ ਜੁਦਾਈ ਠਹਿਰ ਅੱਛਾ ਚਵਲ ਗਿਆ ਬੱਕਰਾ ਹੀ ਜਾਲਾ ਲਾਉਂਦਾ ਚੱਲ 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 ਸਤਨਾਹ ਤੂੰ ਮਾਰ ਗਈ ਜੁਦਾਈ ਸਾਨੂੰ ਯਾਰਾਂ ਦੀ ਕੋਲੀ 45 ਦੀ ਤੇ ਕੇਟੂ 12 ਦੀ ਵਾਹ ਮੁੱਕ ਗਏ ਤੇ ਛੱਡ ਦੇ ਆ ਇਹ ਕਿਹੜਾ ਪੇਪਰ ਪਾਈ ਤੇ ਸ਼ੇਰ ਸੁਣਾਈ ਹੈ ਇਹ ਸ਼ੇਰ ਹੀ ਕੋਈ ਨਹੀਂ ਇਹ ਔਰਤਾਂ ਹੁੰਦੀਆਂ ਹੀ ਬੇਵਫਾ ਨੇ ਡਰਾਮੇ ਵਾਲੀਆਂ ਸੁਣਾ ਸੁਣਾ ਬੇੜਾ ਤਰਜ ਡਰਾਮਾ ਸਾਡੇ ਨਾਲ ਕਰਦੀ ਹੈ ਟੂਡੀ ਤੇ ਗੁੱਜੀਆਂ ਨਾਲ ਬਹਿ ਕੇ ਟੁਰ ਜਾਂਦੀ ਹੈ ਸਹੀ ਗੱਲ ਤੁਹਾਡੇ ਵਾਸਤੇ ਇਹ ਗੱਲ ਤੂੰ ਸਹੀ ਕੀਤੀ ਹੈ ਤੁਹਾਡੇ ਵਾਸਤੇ ਆ ਤੂੰ ਵੀ ਲੈ ਲੈ ਟੂਡੀ ਸਾਨੂੰ ਚਿੰਚੀ ਵਾਲਾ ਨਹੀਂ ਬਿਠਾਉਂਦਾ ਉਹ ਆਦਾ ਡਰਾਮੇ ਵਾਲੇ ਮੁੰਡਿਆਂ ਦਾ ਹਾਲ ਕੋਈ ਨਹੀਂ ਵੈਸੇ ਡਰਾਮੇ ਜੇ ਦੀ ਬੀਵੀ ਬਣੀ ਹੁੰਦੀ ਬਾਅਦ ਚ ਆਪਣੇ ਬੰਦੇ ਨਾਲ ਜਾਣ ਨਹੀਂ ਹੁੰਦੀ ਇੱਥੇ ਇੰਜ ਦੇ ਖੁੱਲੇ ਗਲੇ ਪਾ ਕੇ ਆਉਂਦੀਆਂ ਪਿੱਛੇ ਪੁਰਖੇ ਪਾ ਕੇ ਬੈਠੀਆਂ ਹੁੰਦੀਆਂ ਅਸਾਂ ਦਾ ਖਲਸ ਤੀਨ ਚੋਂ ਆਜ਼ਾਦ ਹੋ ਕੇ ਸ਼ੇਰ ਸੁਣਾ ਸ਼ੇਰ ਸੁਣਾ ਤਾ ਸ਼ੇਰ ਸੁਣਾ ਯਾਰ ਤੈਨੂੰ ਨਫਾ ਨਹੀਂ ਔਰਤ ਜ਼ਾਤ ਵਿੱਚੋਂ ਪਹਿਲੇ ਹੱਸ ਹੱਸ ਕੇ ਦੀਦਾਰ ਦਿੰਦੇ ਨਫਾ ਨਹੀਂ ਔਰਤ ਜ਼ਾਤ ਵਿੱਚੋਂ ਪਹਿਲੇ ਹੱਸ ਹੱਸ ਕੇ ਦੀਦਾਰ ਦਿੰਦੇ ਪੈਸੇ ਮੁੱਕ ਜਾਂਦੇ ਯਾਰੀ ਟੁੱਟ ਜਾਂਦੀ ਗੈਰਾਂ ਨਾਲ ਖਲੋ ਕੇ ਸਾੜ ਦਿੰਦੇ ਉਹ ਬੇੜੀਆਂ ਤੇ ਸਮੁੰਦਰੀ ਲੈ ਜਾਂਦੇ ਕਿਲ ਕਿਲ ਕੇ ਗੋਤੇ ਹਜ਼ਾਰ ਦਿੰਦੇ ਉਹ ਸ਼ੁਕਰ ਕਰ ਸ਼ੌਕੀ ਤੂੰ ਬਚ ਗਏ ਨਹੀਂ ਤੇ ਜ਼ਾਲਮ ਤੇ ਜਾਨੋਂ ਵੀ ਮਾਰ ਦਿੰਦੇ ਯਾਰੀ ਦੇ ਪਰ ਮੈਨੂੰ ਲੈ ਗਏ ਅੱਜ ਕੱਲ ਯਾਰਾ ਸਲਮਾ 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 ਆ ਸੱਚੀ ਲਾ ਸਲਮਾ ਸਲਮਾ ਤੇਰੀ ਮੇਰੀ ਸ਼ਾਦੀ ਹੋ ਗਈ ਮੈਂ ਫੈਸਲਾ ਕਰ ਲਿੱਤਾ ਮੈਂ ਫੈਸਲਾ ਬਾਅਦ ਜਾਵਾਂਗੇ ਤੇਰੀ ਮੇਰੀ ਸ਼ਾਦੀ ਹੋ ਗਈ ਸੁਣਾਈ ਨਾ ਮੈਨੂੰ ਅੰਦਰ ਨਾਲ ਜਾ ਤੇਰੀਆਂ ਅੱਖਾਂ ਖੁੱਲ ਜਾਣੀਆਂ ਨੇ
Thank you.
ਮਿਸ ਕਾਲਾਂ ਦਿੰਦੀ ਬਹੁਤ ਬਗਾਰਾ ਤੇ ਕੌਣ ਹੈ ਹਾਂ ਨਾ ਹਰਾਬੇ ਹੈ ਦੱਸ ਕਿ ਤੂੰ ਦਾੜ ਕਢਵਾਈ ਐ ਇਹਨੂੰ ਸਲਾਮ ਕਰ ਬੇਟਾ ਕਾਦੇ ਤੋਂ ਇਹ ਤੇਰੀ ਨਵੀਂ ਮਾਂ ਹੈ ਕਿਹੋ ਜੀ ਗੱਲਾਂ ਕਰ ਰਹੇ ਹੋ ਡੈਡੀ ਹਾਂ ਕਬਰ ਰਿਸ਼ਤਾੜੀਆਂ ਲੱਤਾਂ ਨੇ ਐ ਲੋ ਬਾਹਰ ਆ ਗਈਆਂ ਐ ਲੋ ਠੀਕ ਹੈ ਨਾਲੇ ਤੁਹਾਡੀ ਔਲਾਦ ਦੀ ਉਮਰ ਵਿਆਹ ਕਰਨ ਦੀ ਇਹੋ ਜਿਹਾ ਮਜ਼ਾਕ ਨਾ ਕਰੋ ਮੇਰੇ ਨਾਲ ਉਹ ਪੁੱਤਰ ਮੈਂ ਬਰਫਾਂ ਚ ਅੱਬ ਚੱਬ ਮਰ ਗਿਆ ਮੈਂ ਇਹਦੇ ਨਾਲ ਵਿਆਹ ਖੜਕਾ ਲਿਆ ਇਹ ਤੇਰੀ ਨਵੀਂ ਮਾਂ ਹੈ ਸਲਾਮ ਕਰ ਡੈਡੀ ਮੇਰੀ ਮਾਂ ਇੱਕੋ ਸੀ ਇਹਨੂੰ ਮੈਂ ਕਦੀ ਆਪਣੀ ਮਾਂ ਨਹੀਂ ਮੰਨਦਾ ਨਾ ਹੀ ਇਹਨੂੰ ਮੈਂ ਸਲਾਮ ਕਰਨਾ ਹੈ ਮੈਂ ਇੱਕ ਦਵਾ ਛੱਡ ਕੇ ਤੂੰ ਇਹਦੇ ਨਾਂ ਲਾ ਦਿੱਤਾ ਹੈ ਮੈਂ ਕੀ ਕਰਾਂ ਇੱਕ ਦਵਾ ਛੱਡ ਕੇ ਤੂੰ 100 ਦਵਾ ਨਾਲ ਸਲਾਮ ਕਰ ਮੈਂ ਤੈਨੂੰ ਕਿਹੜਾ ਕਹਿ ਰਹੀ ਹਾਂ ਤੂੰ ਮੈਨੂੰ ਸਲਾਮ ਕਰ ਤੈਨੂੰ ਪਤਾ ਕਿ ਇਹ ਪੂਰਾ ਕਾਰ ਮੇਰੇ ਨਾਂ ਹੈ ਹੈ ਤਾਂ ਤੂੰ ਇਸ ਤਰ੍ਹਾਂ ਕਰ ਤੂੰ ਨੀਵੀਂ ਨੀਵੀਂ ਹੋ ਕੇ ਨਿਕਲਣ ਵਾਲੀ ਗੱਲ ਕਰ ਲੈ ਨੀਵੀਂ ਨੀਵੀਂ ਉਹ ਨੀਵੀਂ ਨੀਵੀਂ ਹੋ ਕੇ ਨਿਕਲੀ ਤੇ ਨਜ਼ਰ ਆਉਂਦੀ ਰਹਿਣੀ ਓਏ ਕੀ ਕਰ ਰਹੀ ਹੈ ਉਹ ਮੇਰੀ ਧੀ ਹੈ ਅਸੀਂ ਇੱਥੋਂ ਨਹੀਂ ਨਿਕਲਣਾ ਜਾਵੇ ਤੂੰ ਇਹਦੇ ਨਾਲ ਚਲਾ ਜਾ ਕਿਉਂ ਜਾਈਏ ਕਿਉਂ ਜਾਈਏ ਤੂੰ ਕੌਣ ਹੈ ਸਾਨੂੰ ਕੱਢਣ ਵਾਲੀ ਇੱਥੋਂ ਇਹ ਕਾਰ ਮੇਰੇ ਨਾਂ ਹੈ ਤੇਰੇ ਨਾਂ ਹੈ ਤੂੰ ਕੀਤਾ ਨਹੀਂ ਤੂੰ ਨਿਕਲ ਇੱਥੋਂ ਖਬਰਦਾਰ ਮੇਰੀ ਧੀ ਹੈ ਗੱਲ ਸੁਣੋ ਤੁਸੀਂ ਦੋਵੇਂ ਭੈਣ ਭਰਾ ਨਾ ਲੜੋ ਓ ਮੇਰਾ ਮੈਂ ਕਰਦਾ ਫੈਸਲਾ ਸਾਨੂੰ ਇੱਥੋਂ ਘਰ ਚੋਂ ਕੋਈ ਕੱਢਣ ਵਾਲਾ ਚੰਮਿਆ ਨਹੀਂ 6 ਮਹੀਨੇ ਦਾ ਐਡਵਾਂਸ ਕਿਦਾਂ ਬੋਲਦਾ ਨਹੀਂ ਹੈ ਮਰ ਜਾਣਿਆ ਅੱਜ ਤਾਂ ਬੋਲ ਹੀ ਕੋਈ ਪੈਂਟ ਉਹ ਵੀ ਖਰਾਬ ਕਰ ਲੈਣੀ ਪੈਂਟਾਂ ਦਾ ਬਹੁਤ ਫਿਕਰ ਪੈਂਦਾ ਤੁਹਾਨੂੰ ਕੀ ਚੜੀ ਜਾ ਇੱਥੋਂ ਨਿਕਲ ਜਾ ਇੱਥੋਂ ਇਸ ਤੋਂ ਪਹਿਲਾਂ ਕਿ ਤੇਰੇ ਕੰਨ ਚੋ ਕੇ ਗਿੱਟਿਆਂ ਤੱਕ ਆ ਜਾ ਨਿਕਲ ਜਾ ਇੱਥੋਂ ਹੋਰ ਕਰੋ ਪਿਛਲੀ ਉਮਰੇ ਵਿਆਹ ਹੋਰ ਕਰੋ ਪਿਛਲੀ ਓਏ ਅੱਜ ਹਾਂ ਕੀ ਮੈਂ ਤੈਨੂੰ ਕਹਿ ਰਿਹਾ ਨਾ ਕਿ ਨਿਕਲ ਜਾ ਇੱਥੋਂ ਮੈਂ ਨਹੀਂ ਤੂੰ ਕਬੂਲ ਗੁਰਸ਼ੈਦ ਚਲੀ ਜਾ ਵੇਕੀ ਵੇਕੀ ਉਹ ਮਨ ਕੀ ਕਹਿ ਰਿਹਾ ਉਹ ਸਹੀ ਕਹਿ ਰਿਹਾ ਖਰਸ਼ੈਦ ਪੌਂਡਾ ਆ ਲਈਏ ਤੇ ਬਹਿ ਜਾ ਵੇ ਛੱਤੋਂ ਮਰਾ ਸੰਧਿਆ ਖੁਸਰਿਆ ਲੋ ਜੀ ਨਿਕਾਹ ਨਾਵੇਂ ਚ ਨਾ ਤੇ ਅਸਲ ਸਾਹਮਣੇ ਆਏ ਹਾਏ ਲੱਛੀ ਬੜੀ ਗਰਮੀ ਲੱਗਦੀ ਆ ਬੜੀ ਗਰਮੀ ਲੱਗਦੀ ਹੈ ਨਾ ਤੁਖ ਮਲੰਗਾਂ ਦੇ ਕੱਪੜੇ ਪਾਇਆ ਕਰ ਓ ਮੈਂ ਕਹਿ ਰਹੀ ਹਾਂ ਕਿ ਇਥੋਂ ਨਿਕਲਣ ਵਾਲੀ ਗੱਲ ਕਰੋ ਪਰ ਕੀ ਕਰੀਏ ਹੋਵੇ ਪਤਾ ਨਹੀਂ ਕੀ ਕਹੀ ਜਾ ਰਹੀ ਹੈ ਓਏ ਅਸੀਂ ਨਹੀਂ ਜਾ ਰਹੇ ਇੱਥੋਂ ਯੈਸ ਅਸਮਾਨ ਜਲਦੀ ਅੰਦਰ ਆ ਇਧਰੋਂ ਆਣਾ ਉਹ ਫਰਾਉਨ ਨੇ ਤੁਹਾਨੂੰ ਪਤਾ ਹੈ ਮੇਰਾ ਸੈਕਟਰੀ ਹੈ ਇਹ ਤੇਰਾ ਸੈਕਟਰੀ ਹੈ ਹਾਂ ਇਹ ਤੇ ਅਨਾਰਕਲੀ ਪੁਰਾਣੀਆਂ ਪੈਂਟਾਂ ਨੂੰ ਜ਼ਿੱਪਾਂ ਨਹੀਂ ਲਾਉਂਦਾ ਉਹ ਮੇਰਾ ਸੈਕਟਰੀ ਇਹਦੀ ਬੱਚੀ ਵੀ ਮੇਰੇ ਕੋਲ ਲਵਾਉਂਦੀ ਹੈ ਪੈਂਟਾਂ ਨੂੰ ਜ਼ਿੱਪਾਂ ਅੱਛਾ ਜੀ ਸੈਕਟਰੀ ਕੀ ਕਰੇਗਾ ਸਾਡਾ ਸੈਕਟਰੀ ਕੀ ਕਰੇਗਾ ਓਏ ਅੱਗੀ ਹੋ ਕੇ ਨਾ ਤੱਕੇ ਮਾਰ ਕੇ ਬਾਹਰ ਕੱਢ ਦੇ ਤੂੰ ਵੀ ਚੱਜ ਦਾ ਬੰਦਾ ਕਰਦੀ ਤੂੰ ਕੰਜਰਾਂ ਦਾ ਹੈੱਡਮਾਸਟਰ ਕਰ ਲਿਆ ਹਾਂ ਤੈਨੂੰ ਪਤਾ ਤੇ ਨਹੀਂ ਸੀ ਵੋਟ ਪਾਣੇ ਓਏ ਤੱਕੇ ਮਾਰ ਕੇ ਇਹਨੂੰ ਵੀ ਬਾਹਰ ਕੱਢ ਓਏ ਅੱਗੀ ਹੋ ਕੇ ਤੱਕੇ ਮਾਰ ਕੇ ਬਾਹਰ ਕੱਢ ਦੁਨੀਆ ਦੀ ਕੋਈ ਤਾਕਤ ਨਹੀਂ ਤੋੜ ਸਕਦੀ ਅਰਾਈ ਦਾ ਖੜਕ ਕਾਲੂ ਸ਼ਾਹਪੁਰੀਆ ਗ੍ਰੈਜੂਏਟ ਗੁੱਜਰ ਆਲੂ ਚੀਮਾ ਮੰਜੀ ਕਿੱਥੇ ਦਾਵਾ ਉਸਾਮਾ ਟੋਕਰ ਵੇ ਕੰਨ ਖੋਲ ਕੇ ਸੁਣ ਬਿੱਲੂ ਕਹਿੰਦਿਆ ਕਰੀਆ ਵੇ ਅਸੀਂ 4 ਬੰਦੇ ਨਹੀਂ ਸਦਾਮ ਤੇ ਕੈਦੀ ਅਸੀਂ 4 ਬੰਦੇ ਨਹੀਂ 4 ਸੂਬੇ ਆ ਆ ਸਰ ਅੰਨਾ ਹੈ ਇਹ ਸੂਬਾ ਸਹਿੰਦੇ ਗਰਮੀ ਚ ਰਿਆ ਦਰ ਇਸ ਤੋਂ ਅੰਨਾ ਹੋਇਆ ਯਾਰ ਇਹ ਬਤਾਓ ਬਗਲੇ ਕੌਣ ਉਤਾਰੇਗਾ ਚੱਲ ਕੰਨੇ ਚ ਪਲੇਟ ਲਾ ਮੇਰੀ ਗੱਲ ਕੰਨ ਖੋਲ ਕੇ ਸੁਣ ਤੈਨੂੰ ਪਤਾ ਕੀ ਹੈ ਮੇਰੇ ਕੋਲ ਹਥਿਆਰ ਹੈ ਤੇਰੇ ਕੱਲੀ ਕੋਲ ਨਹੀਂ ਸਾਡੇ ਕੋਲ ਵੀ ਹੈ ਮੈਂ ਮੇਰੀ ਗੱਲ ਤੂੰ ਸਾਨੂੰ ਇੱਥੋਂ ਨਹੀਂ ਕੱਢ ਸਕਦੀ ਅਸੀਂ ਨਹੀਂ ਨਿਕਲਣਾ ਤੂੰ ਸਾਨੂੰ ਭਾਵੇਂ ਤਿਲਕਣਾ ਕਰ ਤੇ ਨਹੀਂ ਨਿਕਲਣਾ ਅੱਛਾ ਤੇ ਤੁਹਾਡੀ ਨਹੀਂ ਨਿਕਲਣਾ ਨਹੀਂ ਨਿਕਲਣਾ ਭਾਵੇਂ ਸਾਨੂੰ ਹਸਪਤਾਲ ਲੈ ਜਾ ਨਹੀਂ ਨਿਕਲਣਾ ਨਿਕਲਣ ਵਾਲੀ ਗੱਲ ਕਰੋ ਵੇ ਨਹੀਂ ਨਿਕਲਣਾ ਨਹੀਂ ਨਿਕਲਣਾ ਮੈਨੂੰ ਵੀ ਨਾਲ ਹੀ ਰੱਖੀ ਮੈਂ ਵੀ ਨਹੀਂ ਨਿਕਲਣਾ ਮੈਂ ਤੋਂ ਅੰਦਰ ਮੈਂ ਤਾਂ ਵੈਸੇ ਨਹੀਂ ਨਿਕਲਣਾ ਨਹੀਂ ਨਿਕਲਣਾ ਨਹੀਂ ਨਿਕਲ ਦੋਸਾ ਯਾਰ ਪਤਾ ਤੂੰ ਮੇਰੇ ਕੋ ਕਾਨੂੰਨੀ ਕਾਗਜ਼ ਨੇ ਇਹ ਮਜ਼ਦੂਰ ਦਾ ਹੱਥ ਹੈ ਮਰਸੀਆ ਮੇਰੀ ਗੱਲ ਸੁਣ ਵੇ ਮੇਰੀ ਗੱਲ ਸੁਣ ਵੇ ਵੇ ਮੇਰੇ ਹੋ ਹਾਂ ਵੀ ਆ ਵੇ ਵੇ ਮੇਰੀ ਜਾ ਦੋ ਵੇ ਅੱਲਾ ਆਪਣੀ ਜੇਬਦਾਤ ਤੇ ਪੜਵਾ ਲਈ ਹੂੰ ਨਾ ਹੁਣ ਜਿਹੜਾ ਮੈਂ ਤੇਰੇ ਨਾਲ ਨਿਕਾਹ ਕੀਤਾ ਸੀ ਇਹ ਮੈਂ ਤੈਨੂੰ ਆਜ਼ਾਦ ਕਰਨਾ ਤਲਾਕ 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 ਜਾ ਟਿੰਡ ਕਰਾ ਕੇ ਆਕੜੇ ਦੇ ਨੰਬਰ ਦੇ ਚੰਗੀ ਰਹੀ ਹੈ ਚੰਗੀ ਰਹੀ ਹੈ ਤਲਾਕ ਲੈ ਲਈ ਇਹਦੇ ਨਾਲ ਤਾਂ ਟ੍ਰਾਂਸਫਰ ਲੈਟਰ ਲੈ ਲਵੇਂ ਆ ਚਾਚਾ ਵੈਸੇ ਤੈਨੂੰ ਤਲਾਕਾਂ ਹੋਈਆਂ ਹੁਣ ਏਟੀਐਮ ਕਾਰਡ ਬਣਾ ਲੈ
अपनी बुढ़िया लिया के दे दें चौ।